ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਜਿਸ ਨੇ ਆਪਣੇ ਸੀਨੇ ਉੱਤੇ ਕਈ ਸੱਭਿਅਤਾਵਾਂ ਨੂੰ ਜਨਮ ਲੈਂਦੇ, ਸਫ਼ਰ ਕਰਦੇ ਅਤੇ ਫਨਾਹ ਹੁੰਦੇ ਵੇਖਿਆ। ਇਹ ਸੱਭਿਅਤਾਵਾਂ ਪੰਜਾਬ ਨੂੰ ਆਪਣੇ ਸੱਭਿਆਚਾਰ, ਖਾਣ ਪੀਣ, ਪਹਿਰਾਵੇ ਅਤੇ ਆਪਣੀਆਂ ਕਲਾਵਾਂ ਦੇ ਨਾਲ ਚਾਰ ਚੰਨ ਲਾਉਂਦੀਆਂ ਰਹੀਆਂ ਨੇ। ਇਹਨਾਂ ਕਲਾਵਾਂ 'ਚੋਂ ਪ੍ਰਮੁੱਖ ਯੋਗਦਾਨ ਰਿਹਾ ਹੈ ਚਿੱਤਰਕਲਾ ਦਾ। ਆਓ ਵੇਖਦੇ ਹਾਂ ਪੰਜਾਬ ਦੀ ਅਜੋਕੀ ਚਿੱਤਰਕਲਾ ਕਿੰਨਾਂ ਰਾਹਾਂ ਤੋਂ ਹੁੰਦੀ ਹੋਈ ਸਾਡੇ ਤੱਕ ਪਹੁੰਚੀ ਹੈ। ਇਹਦਾ ਓਰੀਜਨਲ ਮੈਂ ਤਾਂ ਕਹਾਂਗਾ ਸਾਡਾ ਸਟੋਨ ਏਜ ਤੋਂ ਹੁੰਦਾ ਹੈ, ਜਦੋਂ ਸਾਡੇ ਅਰਲੀ ਮੈਨ ਤੋਂ ਆਉਂਦਾ। ਤਾਂ ਪਹਿਲਾ ਆਰਟ ਤੇ ਇਹੀ ਹੈ ਕਿ ਦੋ ਆਦਿ ਮਾਨਵ ਬੈਠੇ ਨੇ ਕਿਸੇ ਗੁਫਾ 'ਚ, ਹਾਊ ਦੇ ਐਕਸਪ੍ਰੈਸ, ਤੇ ਉਹਨਾਂ ਨੇ ਆਪਣੇ ਉਹ ਡਰਾਇੰਗਸ ਜਾਂ ਇਲਸਟ੍ਰੇਸ਼ਨ ਜਾਂ ਡੂਡਲਿੰਗ ਕੀਤੀ ਹੈ ਦੀਵਾਰਾਂ ਉੱਤੇ। ਤੇ ਉਹ ਉਸ ਟਾਈਮ ਦੀ ਜਿਹੜੀ ਡੂਡਲਿੰਗ ਹੈ ਦੱਸਦੀ ਹੈ ਕਿ ਮੋਸਟਲੀ ਉਹਨਾਂ ਨੇ ਐਨੀਮਲਸ ਦਿਖਾਏ ਨੇ, ਕਿਉਂਕਿ ਐਨੀਮਲਸ ਉਹਨਾਂ ਲਈ ਇੰਪੋਰਟੈਂਟ ਸੀਗਾ ਐਜ਼ ਫੂਡ ਆਲਸੋ। ਜਦੋਂ ਇਨਸਾਨ ਨੇ ਅੱਗ ਜਲਾਉਣਾ ਸਿੱਖੀ ਤੇ ਉਹਦੇ ਬਾਅਦ ਜਦੋਂ ਉਹ ਲੱਕੜਾਂ ਜਦੋਂ ਬਾਲਦਾ ਸੀ ਤੇ ਉਹਦੇ ਹੱਥ ਵਿੱਚ ਜਦੋਂ ਅਖੀਰ ਵਿੱਚ ਕੋਇਲਾ ਬਚ ਜਾਂਦਾ ਸੀ, ਉਹੀ ਕੋਇਲੇ ਦੇ ਨਾਲ ਉਹਨੇ ਦੀਵਾਰਾਂ ਤੇ ਆਪਣੇ ਐਕਸਪ੍ਰੈਸ਼ਨਸ ਨੂੰ ਦਿਖਾਣੇ ਦੀ ਕੋਸ਼ਿਸ਼ ਕੀਤੀ, ਚਾਹੇ ਉਹ ਜਾਨਵਰ ਹੋਣ ਜਾਂ ਪਸ਼ੂ ਪੰਛੀ। ਉਹਨਾਂ ਨੂੰ ਚਿੱਤਰਾਂ ਦੇ ਮਾਧਿਅਮ ਦੇ ਨਾਲ ਉਹਨਾਂ ਨੇ ਲੋਕਾਂ ਤੱਕ ਮੈਸੇਜ ਦੇਣ ਦੇ ਲਈ ਕਲਾ ਦਾ ਮਾਧਿਅਮ ਲਿਆ। ਪੱਥਰਾਂ ਨੂੰ ਉਕੇਰਿਆ, ਪੱਥਰਾਂ ਦੀ ਉਕੇਰਨ ਵਾਲਾ ਜਿਹੜਾ ਕੰਮ ਸੀ ਉਹਨੂੰ ਲੱਗਿਆ ਵੀ ਇਹ ਹਜੇ ਥੋੜ੍ਹੀ ਜਿਹੀ ਮੈਨੂੰ ਹੋਰ ਇਹਦੇ 'ਚ ਰੰਗਤ ਦੀ ਜ਼ਰੂਰਤ ਆ, ਕਿਉਂਕਿ ਇਹ ਇੱਕ ਸਿੰਗਲ ਤਾਂ ਬੰਦੇ ਦਾ ਨਹੀਂ ਹੋ ਸਕਦਾ ਥੋਟ। ਹੌਲੀ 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 ਇਹ ਜਨਰੇਸ਼ਨ ਵਾਈਜ਼ ਚੱਲਦਾ ਗਿਆ ਹੈ। ਪੱਥਰਾਂ ਦੇ ਉੱਤੇ ਮੈਂ ਚਿੱਤਰਕਾਰੀ ਕਰਾਂ, ਕੰਧਾਂ ਦੇ ਉੱਤੇ ਕਰਾਂ, ਉਹਦੇ ਉੱਤੇ ਫਿਰ ਉਹਨੂੰ ਲੱਗਿਆ ਹੋਵੇ ਇਹ ਤਾਂ ਰਫ ਸਰਫੇਸ ਆ, ਮੈਂ ਇਹਨੂੰ ਕੁਛ ਫਾਈਨ ਕਰਾਂ ਹੋਰ। ਫਿਰ ਉਹਨੇ ਕੋਈ ਲੱਗਿਆ ਹੋਊ ਵੀ ਮੈਂ ਮੱਡ ਨਾਲ ਹੀ ਕਰ ਦੇਵਾਂ, ਜਿੱਦਾਂ ਸਾਨੂੰ ਕਈ ਤਰ੍ਹਾਂ ਦੀਆਂ ਪੇਂਟਿੰਗਸ ਵੀ ਪੁਰਾਣੀਆਂ ਮਿਲਦੀਆਂ ਪੁਰਾਣੇ ਇਤਿਹਾਸ ਦੀਆਂ, ਵੀ ਉਹਨਾਂ ਨੇ ਮੱਡ ਦੇ ਉੱਪਰ ਕੀਤੀਆਂ ਹੋਈਆਂ, ਗੋਬਰ ਦੇ ਉੱਤੇ ਕੀਤੀਆਂ ਹੋਈਆਂ। ਦੇਖੋ ਉਹਨੇ ਰੰਗਾਂ ਦੀ ਕਿਵੇਂ ਖੋਜ ਕੀਤੀ ਹੋਊ ਵੀ ਆਹ ਰੰਗ ਬੜਾ ਸੋਹਣਾ ਪੱਥਰ ਲੱਭਿਆ ਉਹਨੂੰ ਫਿਰ ਪੱਥਰ ਨੂੰ ਪੀਸਿਆ ਹੋਊ, ਫਿਰ ਉਹਦੀ ਚਿੱਤਰਕਾਰੀ ਕੀਤੀ। ਫਿਰ ਉਹਨੇ ਦੇਖਿਆ ਹੋਊ ਵੀ ਨਹੀਂ ਹਜੇ ਇਹ ਫਿੱਕਾ, ਇਹਨੂੰ ਕਿਤੇ ਹੋਰ ਕਿਤੇ ਚੰਗਾ ਮਿਲ ਜਾਵੇ। ਫਿਰ ਦੇਖੋ ਪੱਥਰ ਕਿੰਨੇ ਕਿੰਨੇ ਉਹਨੂੰ ਖਿਆਲ 'ਚ ਆਏ ਹੋਣਗੇ ਵੀ ਆਹ ਪੱਥਰ ਜਿਹੜਾ ਵਾ ਕਿੱਡਾ ਸੋਹਣਾ ਵਾ ਇਹ, ਤੇ ਇਹਨੂੰ ਕਿਤੇ ਪੀਸ ਕੇ ਮੈਂ ਇਹਨੂੰ ਆਪਦੀ ਚਿੱਤਰਕਾਰੀ ਦੇ ਵਿੱਚ ਯੂਜ਼ ਕਰਾਂ। ਪੰਜਾਬ 'ਚ ਕਲਾ ਦੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਇਹ ਪਿੱਛੇ ਜਾਂਦਾ ਹੈਗਾ ਇੰਡਸ ਵੈਲੀ ਸਿਵਲਾਈਜੇਸ਼ਨ ਤੱਕ। ਉਸ ਪੀਰੀਅਡ ਤੋਂ ਸਾਨੂੰ ਉਰੇ ਸਕਲਪਚਰਸ ਮਿਲਦੇ ਨੇ, ਸਟੋਨ ਦੇ ਵੀ, ਮੈਟਲ ਦੇ ਵੀ, ਸੀਲਸ ਮਿਲਦੀਆਂ ਨੇ ਸਟੇਟਾਈਟ ਦੀਆਂ, ਪੋਟਰੀ ਮਿਲਦੀ ਹੈਗੀ ਸਾਨੂੰ ਉਸ ਪੀਰੀਅਡ ਤੋਂ। ਐਂਡ ਜਦ ਅਸੀਂ ਦੇਖਦੇ ਹਾਂ ਇਹ ਜਿਹੜਾ ਏਰੀਆ ਹੈਗਾ ਬਰੋਡਰ ਰੀਜਨ ਦੀ ਆਪਾਂ ਗੱਲ ਕਰੀਏ ਤਾਂ ਇਹ ਓਪਨ ਰਿਹਾ ਹੈ ਟੂ ਪੈਸੇਜਸ ਐਂਡ ਟੂ ਮਾਈਗ੍ਰੇਸ਼ਨਸ। ਸੋ ਬਾਹਰੋਂ ਬੜੇ ਲੋਕ ਇਸ ਏਰੀਏ ਤੋਂ ਹੁੰਦੇ ਹੋਏ ਹਿੰਦੁਸਤਾਨ ਵਿੱਚ ਆਏ ਤੇ ਪੰਜਾਬ ਨੇ ਉਰੇ ਪ੍ਰੈਜ਼ੈਂਸ ਦੇਖੀ ਪਰਸ਼ੀਅਨਸ ਦੀ, ਗ੍ਰੀਕਸ ਦੀ, ਮੌਰੀਅਨਸ, ਸਾਇਥੀਅਨਸ, ਕੁਸ਼ਾਨਸ ਓਵਰ ਅ ਪੀਰੀਅਡ ਆਫ ਅ ਮਿਲੇਨੀਅਮ। ਪੰਜਾਬ 'ਚ ਇਹ ਸਾਰੀਆਂ ਕਲਚਰਲ ਇਨਫਲੂਐਂਸਿਸ ਓਵਰ ਅ ਪੀਰੀਅਡ ਆਫ ਟਾਈਮ ਆਉਂਦੀਆਂ ਨੇ। ਇਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਵੀ ਜਿਹੜਾ ਪੰਜਾਬ ਹੈ ਉਹ ਗੇਟਵੇ ਆਫ ਇੰਡੀਆ ਰਿਹਾ ਜਿਹੜਾ ਹੈ, ਕਿਉਂਕਿ ਜਿੰਨੇ ਵੀ ਹਮਲਾਵਰ ਆਏ ਆ ਸਾਡੇ ਉਹ ਪੰਜਾਬ ਦੇ ਥਰੂ ਹੀ ਹਿੰਦੁਸਤਾਨ 'ਚ ਐਂਟਰ ਕੀਤੇ ਆ ਜਿਹੜਾ ਹੈ। ਸੋ ਉਸ ਕਰਕੇ ਕੋਈ ਪੋਲੀਟੀਕਲ ਜਿਹੜੀ ਇਨਸਟੇਬਿਲਿਟੀ ਰਹੀ ਹੈ ਪੰਜਾਬ ਦੇ ਅੰਦਰ, ਤਾਂ ਜਿਸ ਕਰਕੇ ਕੋਈ ਮਤਲਬ ਇੱਕ ਲੰਬੀ ਟ੍ਰੈਡੀਸ਼ਨ ਜਿਹੜੀ ਹੈ ਪੇਂਟਿੰਗ ਦੀ ਕਾਇਮ ਨਹੀਂ ਹੋ ਸਕੀ। ਆਰਟ ਤਦੋਂ ਹੁੰਦਾ ਜਦੋਂ ਆਪਣਾ ਖੁਸ਼ਹਾਲੀ ਹੁੰਦੀ ਹੈ, ਜਦੋਂ ਲਾਈਫ ਬੜੀ ਸਟੇਬਲ ਹੁੰਦੀ ਹੈ ਤਦ ਆਰਟ ਹੁੰਦਾ ਹੈ। ਉਹ ਤਾਂ ਮੁਕਾਬਲੇ ਕਰਦੇ ਨੇ, ਉਹਨਾਂ ਨੂੰ ਦੋ ਹੀ ਸੀਗੇ, ਇਹਨਾਂ ਨਾਲ ਮੁਕਾਬਲਾ ਕਰਨਾ ਜਾਂ ਅਸੀਂ ਆਪਣਾ ਰੋਟੀ ਪਾਣੀ ਦਾ ਕਰਨਾ ਹੈ, ਆਪਣਾ ਰੋਜ਼ਗਾਰ ਕਰਨੇ ਨੇ, ਆਪਣੀ ਕਮਾਈ ਕਰਨੀ ਹੈ, ਆਪਣੇ ਫੈਮਿਲੀ ਪਾਲਣੀ ਹੈ। ਅਤੇ ਉਹਨਾਂ 'ਚ ਬਿਜ਼ੀ ਰਹੇ, ਉਲਝੇ ਰਹੇ। ਅਤੇ ਉਹ ਇੱਕ ਨਵਾਂ ਉੱਥੋਂ ਫਿਰ ਕਰਾਫਟ ਸ਼ੁਰੂ ਹੋ ਗਿਆ ਸੀਗਾ ਕਿ ਸ਼ਸਤਰ ਬਣਾਉਣੇ ਸ਼ੁਰੂ ਕਰਤੇ, ਉਹਨਾਂ ਵੈਪਨਸ ਬਣਾਉਣੇ ਸ਼ੁਰੂ ਕਰਤੇ। ਉਹਦੇ ਲਈ ਲੋਹਾਰ ਜਿਹੜੇ ਕਿ ਪਹਿਲਾਂ ਲੋਹਾਰ ਇਹਨਾਂ ਦੇ ਬਰਤਨ ਬਣਾਉਂਦੇ ਸੀ ਲੋਹੇ ਦੇ, ਉਹ ਫਿਰ ਕਿਰਪਾਨਾਂ ਅਤੇ ਹੋਰ ਚੀਜ਼ਾਂ ਜਿਹੜੀਆਂ ਵੈਪਨਸ 'ਚ ਆ ਗਏ, ਕਿਉਂਕਿ ਉਸ ਟਾਈਮ ਜ਼ਰੂਰਤ ਸੀਗੀ, ਅਸੀਂ ਮੁਕਾਬਲਾ ਕਰਨਾ ਸੀਗਾ। 11ਵੀਂ ਸੈਂਚੁਰੀ 'ਚ ਆਪਾਂ ਦੇਖਦੇ ਹਾਂ ਕਿ ਪਹਿਲੀ ਵਾਰ ਮੁਸਲਿਮ ਕੌਨਕੁਐਸਟ ਹੁੰਦਾ ਹੈਗਾ ਲਾਹੌਰ ਦਾ। ਐਂਡ ਮਿਡਲ ਆਫ ਦ 11th ਸੈਂਚੁਰੀ ਫਾਊਂਡੇਸ਼ਨ ਮੰਨੀ ਜਾਂਦੀ ਹੈ ਆਫ ਦ ਮੁਸਲਿਮ ਫਾਊਂਡੇਸ਼ਨ ਆਫ ਲਾਹੌਰ, ਦ ਸਿਟੀ ਆਫ ਲਾਹੌਰ। ਮੁਸਲਿਮ ਫਾਊਂਡੇਸ਼ਨ ਆਫ ਲਾਹੌਰ ਤੋਂ ਬਾਅਦ ਬਾਬਰ ਦੇ ਆਉਣ ਤੱਕ ਅਸੀਂ ਦੇਖਦੇ ਹਾਂ
ਕਿ ਪੰਜਾਬ ਦੀ ਧਰਤੀ ਤੇ ਮਮਲੂਕ ਵੰਸ਼, ਖਿਲਜੀ ਵੰਸ਼, ਤੁਗਲਕ ਅਤੇ ਲੋਧੀ ਵੰਸ਼ ਦਾ ਰਾਜ ਰਿਹਾ, ਜਿਸ ਨੂੰ ਪੰਜਾਬੀ ਕਲਾ ਦੇ ਇਤਿਹਾਸ ਦਾ ਅਰਲੀ ਮੁਗਲ ਪੀਰੀਅਡ ਕਿਹਾ ਜਾਂਦਾ ਹੈ। ਪੱਥਰਾਂ ਤੋਂ ਬਾਅਦ ਤਾੜ ਪੱਤਰ ਜਾਂ ਭੋਜ ਪੱਤਰ, ਉਹਨਾਂ ਦੇ ਉੱਪਰ ਪੇਂਟਿੰਗਸ ਬਣਦੀਆਂ ਰਹੀਆਂ। ਲਾਰਡ ਚੰਦਾ ਪੇਂਟਿੰਗਸ ਹੈਗੀਆਂ ਸੀ, ਸੂਫੀ ਮਤ ਦੇ ਉੱਪਰ ਜਿਹੜਾ ਹੈਗਾ ਬਣਾਈਆਂ ਗਈਆਂ। ਉਹੀ ਫਿਰ ਅਕਬਰ ਨੇ ਵੀ ਜਦੋਂ ਲਾਹੌਰ ਦੇ ਵਿੱਚ ਐਂਟਰ ਕੀਤਾ ਤੇ ਉਹਨੇ ਰਾਮਾਇਣ, ਮਹਾਭਾਰਤ ਦੇ ਉਹਨੂੰ ਫਾਰਸੀ ਦੇ ਵਿੱਚ ਟਰਾਂਸਲੇਟ ਕਰਾ ਕੇ ਉਹਨੇ ਪੇਂਟਿੰਗਸ ਬਣਵਾਉਣੀਆਂ ਸ਼ੁਰੂ ਕੀਤੀਆਂ। ਗੁਰੂ ਨਾਨਕ ਦੇਵ ਜੀ ਦੀ ਸਿਸਟਰ ਬੇਬੇ ਨਾਨਕੀ ਜੀ ਨੇ ਉਹਨਾਂ ਨੂੰ ਇੱਕ ਰੁਮਾਲ ਭੇਟ ਕੀਤਾ ਸੀ, ਜੋ ਅੱਜ ਵੀ ਡੇਰਾ ਬਾਬਾ ਨਾਨਕ ਦੇ ਕੋਲ ਇੱਕ ਹੋਰ ਗੁਰਦੁਆਰਾ ਹੈਗਾ ਚੋਲਾ ਸਾਹਿਬ, ਉੱਥੇ ਪਿਆ ਹੋਇਆ। ਤੇ ਉਹਦੇ ਵਿੱਚ ਚੰਬਾ ਸਟਾਈਲ ਐਮਬ੍ਰੋਇਡਰੀ ਕੀਤੀ ਗਈ ਹੈ, ਜਿਹਦੇ ਵਿੱਚ ਲੇਡੀਜ਼ ਹੈਗੀਆਂ ਨੇ, ਫਲੋਰਲ ਪੈਟਰਨ ਹੈਗੇ ਨੇ ਪਿੱਛੇ, ਤੇ ਉਹ ਇੱਕ ਫਿਗਰੇਟਿਵ ਆਰਟ ਦਾ ਪ੍ਰੋਪਰ ਐਵੀਡੈਂਸ ਉਹਨੂੰ ਮੰਨ ਸਕਦੇ ਨੇ। ਮੁਗਲਾਂ ਨੇ ਕਲਾ ਨੂੰ ਬਹੁਤ ਹੀ ਜ਼ਿਆਦਾ ਪ੍ਰੋਤਸਾਹਿਤ ਕੀਤਾ। ਹੁਮਾਯੂੰ ਜਦੋਂ ਹਿੰਦੁਸਤਾਨ ਵਾਪਸ ਆਉਂਦਾ ਹੈ ਤੇ ਆਪਣੇ ਨਾਲ 2 ਕਲਾਕਾਰ ਨਾਲ ਲੈ ਕੇ ਆਉਂਦਾ ਹੈ, ਜੋ ਕਿ ਫਾਰਸੀ ਦੇ ਬਹੁਤ ਵੱਡੇ ਕਲਾਕਾਰ ਹੈਗੇ ਸੀ, ਫਾਰਸੀ ਸ਼ੈਲੀ ਦੇ। ਇੱਕ ਤੇ ਹੈਗਾ ਸੀ ਮੀਰ ਸੈਯਦ ਅਲੀ ਤੇ ਦੂਸਰਾ ਹੈਗਾ ਸੀ ਅਬਦ ਅਲ ਸਮਦ। ਤੇ ਉਹਦੇ ਬਾਅਦ ਜਦੋਂ ਅਸੀਂ ਅਕਬਰ ਦਾ ਟਾਈਮ ਦੇਖਦੇ ਹਾਂ ਤੇ ਉਹਦੇ ਬਾਅਦ ਇੱਕ ਫਾਰੂਕ ਬੇਗ ਇੱਕ ਹੈਗਾ ਸੀ, ਉਹ ਵੀ ਈਰਾਨ ਇਰਾਕ ਤੋਂ ਹੀ ਆਉਂਦਾ ਹੈ। ਤੇ ਉਹਦੇ ਬਾਅਦ ਉਹ ਲਾਹੌਰ ਦਾ ਜਿਹੜਾ ਕਾਰਖਾਨਾ ਹੈਗਾ ਸੀ ਉਹਨੂੰ ਸੰਭਾਲਦਾ ਹੈ, ਉਹ ਕੁਝ ਸਾਲਾਂ ਤੱਕ, ਕਰੀਬ 5-6 ਸਾਲਾਂ ਤੱਕ ਉਹਨੂੰ ਸੰਭਾਲਦਾ ਹੈ। ਅਕਬਰ ਕਰੀਬ 10 ਸਾਲ, ਆਪਣੀ ਜ਼ਿੰਦਗੀ ਦੇ ਅਖੀਰ ਦੇ 10 ਤੋਂ 12 ਸਾਲ ਲਾਹੌਰ ਦੇ ਵਿੱਚ ਰਿਹਾ ਔਰ ਬਹੁਤ ਸਾਰੇ ਕਲਾਕਾਰ ਆਪਣੇ ਨਾਲ ਉਹ ਲੈ ਕੇ ਆਇਆ। ਫਤਿਹਪੁਰ ਸੀਕਰੀ ਤੋਂ ਉਹ ਲਾਹੌਰ ਦੇ ਵਿੱਚ ਐਂਟਰ ਹੁੰਦਾ ਹੈ ਬਹੁਤ ਸਾਰੇ ਕਲਾਕਾਰਾਂ ਦੇ ਨਾਲ। 1584 ਤੋਂ ਲੈ ਕੇ 1598 ਤੱਕ ਲਾਹੌਰ ਵਿੱਚ ਅਕਬਰ ਮੌਜੂਦ ਸੀਗਾ ਔਰ ਉਰੇ ਇੰਪੀਰੀਅਲ ਇਟਾਲੀਅਰ ਨੇ ਕਾਫੀ ਫਲਰਿਸ਼ ਕੀਤਾ। ਔਰ ਸਾਨੂੰ ਐਵੀਡੈਂਸ ਮਿਲਦਾ ਹੈ ਕਿ ਇਲਸਟ੍ਰੇਟਿਡ ਮੈਨੂਸਕ੍ਰਿਪਟਸ ਬਣਾਈਆਂ ਗਈਆਂ ਉਰੇ, ਤੇ ਇੰਪੀਰੀਅਲ ਵਰਕਸ਼ਾਪ 'ਚ ਕਾਫੀ ਕੰਮ ਹੋ ਰਿਹਾ ਸੀਗਾ। ਤੇ ਇੰਪੀਰੀਅਲ ਵਰਕਸ਼ਾਪ ਵਿੱਚ ਇਸ ਏਰੀਏ ਤੋਂ, ਪੰਜਾਬ ਦੇ ਏਰੀਏ ਤੋਂ ਆਰਟਿਸਟ ਵੀ ਕੰਮ ਕਰ ਰਹੇ ਸੀਗੇ, ਕਿਉਂਕਿ ਕਈਆਂ ਦੇ ਨਾਮ ਦੇ ਪਿੱਛੇ ਸਾਨੂੰ ਲਾਹੌਰੀ ਮਿਲਦਾ ਹੈਗਾ, ਜੋ ਆਈਡੈਂਟੀਫਾਈ ਕਰਦਾ ਹੈ ਕਿ ਆਰਟਿਸਟ ਓਰੀਜਨਲੀ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਸੀਗੇ। ਤੇ ਉਹਦੇ ਬਾਅਦ ਜਦੋਂ ਅਕਬਰ ਮਰਦਾ ਹੈ ਤੇ ਜਹਾਂਗੀਰ ਨੇ ਜਦੋਂ ਆਪਣੇ ਪੇਂਟਰਸ ਨੂੰ ਐਡਜਸਟ ਕੀਤਾ ਤੇ ਕੁਝ ਪੇਂਟਰਸ ਨੂੰ ਰਿਲੀਜ਼ ਕੀਤਾ ਪੰਜਾਬ ਦੇ ਵਿੱਚ, ਤੇ ਉਹਨਾਂ ਨੇ ਹੀ ਫਿਰ ਲੋਕਲ ਪੰਜਾਬੀ ਪੇਂਟਰਸ ਨੂੰ ਸਿੱਖ ਥੀਮਸ ਦੇ ਉੱਪਰ ਸਿਖਾਉਣਾ ਸ਼ੁਰੂ ਕਰ ਦਿੱਤਾ। ਤੇ ਉੱਥੋਂ ਹੀ ਜਿਹੜਾ ਹੈ ਇਸ ਸਟਾਈਲ ਦਾ ਐਡਜਸਟਮੈਂਟ ਸ਼ੁਰੂ ਹੋਇਆ। ਉਹਨੂੰ ਕਹਿੰਦੇ ਨੇ ਪਪੂਲਰ ਮੁਗਲ ਪੰਜਾਬੀ ਸਟਾਈਲ। ਦੂਸਰਾ ਇੱਕ ਜੋ ਪਾਰਟਿਕੂਲਰ ਇੱਕ ਐਵੀਡੈਂਸ ਹੈਗਾ ਕਿ ਗੁਰੂ ਰਾਮਦਾਸ ਜੀ ਨੂੰ ਇੱਕ ਕਸ਼ਮੀਰੀ ਕਾਰਪੇਂਟਰ ਨੇ ਇੱਕ ਰੱਥ ਭੇਟ ਕੀਤਾ ਸੀ, ਤੇ ਉਸ ਰੱਥ ਦੀ ਜੋ ਪਲੇਟਸ ਹੈਗੀਆਂ ਨੇ ਉਹਦੇ ਉੱਪਰ ਇੱਕ ਫਿਗਰੇਟਿਵ ਪੈਟਰਨਸ ਹੈਗੇ ਨੇ। ਇੱਕ ਦਰਵੇਸ਼ ਦੀ ਫੋਟੋ ਹੈਗੀ ਹੈ, ਉਹਦੇ ਉੱਪਰ ਉਕੇਰੀ ਗਈ ਹੈ ਪਲੇਟਸ ਦੇ ਉੱਪਰ, ਜੋ ਕਿ ਸ਼ਾਇਦ ਗੁਰੂ ਨਾਨਕ ਦੇਵ ਜੀ ਦੀ ਜਾਂ ਫਿਰ ਕਿਸੇ ਹੋਰ ਦਰਵੇਸ਼ ਦੀ ਹੋ ਸਕਦੀ ਹੈ। ਤੇ ਗੁਰੂ ਅਰਜਨ ਦੇਵ ਜੀ ਦੇ ਟਾਈਮ ਤੇ ਅਕਬਰ ਦੇ ਬਹੁਤ ਸਾਰੇ ਕਲਾਕਾਰ ਕੰਮ ਕਰ ਰਹੇ ਸੀ। ਤੇ ਉਸ ਟਾਈਮ ਜਿਹੜਾ ਹੈਗਾ ਗੁਰੂ ਅਰਜਨ ਦੇਵ ਜੀ ਦੇ ਜੋ ਪੋਰਟਰੇਟ ਸਰਕੂਲੇਟ ਹੋਏ, ਜਾਂ ਉਸ ਤੋਂ ਪਹਿਲੇ ਗੁਰੂ ਅਮਰਦਾਸ ਜੀ ਦੇ ਜਾਂ ਗੁਰੂ ਅੰਗਦ ਦੇਵ ਜੀ ਦੇ ਜੋ ਪੋਰਟਰੇਟ ਸਰਕੂਲੇਟ ਹੋਏ, ਉਹ ਹਮੇਸ਼ਾ ਬਾਅਦ ਦੇ ਵਿੱਚ ਵੀ ਸਿਮਿਲਰ ਹੀ ਰਹੇ। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਪਹਿਲੇ ਵੀ ਕੋਈ ਨਾ ਕੋਈ ਪਰੰਪਰਾ ਰਹੀ ਸੀ। ਗੁਰੂ ਅਮਰਦਾਸ ਜੀ ਦੇ ਜਿਹੜੇ ਇੱਕ ਕੰਟੈਂਪੋਰੇਰੀ ਹੈਗੇ ਸੀ, ਉਹ ਸੀ ਸ਼ਾਹ ਹੁਸੈਨ। ਤੇ ਮੈਨੂੰ ਸ਼ਾਹ ਹੁਸੈਨ ਦੇ 2 ਪੋਰਟਰੇਟ ਮਿਲੇ, ਇੱਕ ਓਰੀਜਨਲ ਔਰ ਦੂਸਰਾ ਉਹਦੀ ਕਾਪੀ। ਅੱਜ ਜੋ ਮੈਨੂੰ ਪੋਰਟਰੇਟ ਮਿਲੇ ਨੇ ਸ਼ਾਹ ਹੁਸੈਨ ਦੇ, ਉਹਨਾਂ ਦੇ ਹੱਥ ਦੇ ਵਿੱਚ ਇੱਕ ਡੰਡਾ ਹਮੇਸ਼ਾ ਹੀ ਹੈ। ਖਡੂਰ ਸਾਹਿਬ ਤੇ ਕਰਤਾਰਪੁਰ ਜਿਹੜੇ ਹੈਗੇ ਸੀ, ਉਹ ਉਸ ਟਾਈਮ ਸਕ੍ਰਾਈਬਲ ਟ੍ਰੈਡੀਸ਼ਨ ਦੇ ਸੈਂਟਰ ਹੈਗੇ ਸੀ। ਉੱਥੇ ਪੋਥੀਆਂ ਨੂੰ ਲਿਖਿਆ ਜਾਂਦਾ ਸੀ, ਕਾਪੀ ਕੀਤੀ ਜਾਂਦੀ ਸੀ ਉੱਥੇ। ਤੇ ਜੋ ਸਭ ਤੋਂ ਪਹਿਲਾਂ ਇੱਕ ਐਵੀਡੈਂਸ ਮਿਲਦਾ ਹੈ ਭਾਈ ਬੰਨੋ ਜੀ ਦਾ। ਪੇਪਰ ਦਾ ਪ੍ਰਚਲਨ ਹੋ ਚੁੱਕਾ ਸੀ, ਲੇਕਿਨ ਸਿੱਖਾਂ ਦੇ ਕੋਲ ਐਸਾ ਕੋਈ ਟੌਪਿਕ ਨਹੀਂ ਸੀ ਜਿਵੇਂ ਹਿੰਦੂਆਂ ਦੇ ਕੋਲ ਹੈਗਾ ਸੀ ਇੱਕ ਮਾਈਥੋਲੋਜੀਕਲ ਟੌਪਿਕ ਹੈਗਾ ਸੀ, ਮਾਈਥੋਲੋਜੀਕਲ ਸਬਜੈਕਟ। ਲੇਕਿਨ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀਆਂ ਨੇ ਸਿੱਖ ਕਲਾਕਾਰਾਂ ਨੂੰ ਪੰਜਾਬ ਦੇ ਵਿੱਚ ਇੱਕ ਨਿਯੋਤਾ ਦਿੱਤਾ ਕਿ ਉਹ ਜਨਮ ਸਾਖੀ ਪੇਂਟਿੰਗਸ ਨੂੰ ਬਣਾਉਣਾ ਸ਼ੁਰੂ ਕਰਨ, ਉਹਨੂੰ ਸਜਾਉਣਾ ਸ਼ੁਰੂ ਕਰਨ, ਜਨਮ ਸਾਖੀ ਪੋਥੀਆਂ ਨੂੰ। ਜਦੋਂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦੀ ਦੇ ਲਈ ਲਾਹੌਰ ਲੈ ਕੇ ਜਾਇਆ ਗਿਆ ਸੀ, ਤੇ ਭਾਈ ਬਿਧੀ ਚੰਦ ਜੀ ਵੀ ਉਹਨਾਂ ਦੇ ਨਾਲ ਲੱਗੇ ਸੀ। ਤੇ ਲਾਹੌਰ ਦੇ ਨਾਲ ਉਹਨਾਂ ਦੇ ਰਿਸ਼ਤੇ ਕਾਫੀ ਪੁਰਾਣੇ ਹੀ ਰਹੇ ਹੋਣਗੇ। ਉੱਥੇ ਦੇ ਕਲਾਕਾਰਾਂ ਦੇ ਨਾਲ ਉਹ ਰੂਬਰੂ ਹੋ ਚੁੱਕੇ ਸੀ ਸ਼ਾਇਦ, ਤੇ ਉਹਨਾਂ ਦੇ ਆਪਣੇ ਪੋਰਟਰੇਟਸ ਮਿਲੇ ਨੇ, ਤੇ ਉਹਨਾਂ ਨੇ ਪੇਂਟਰਸ ਨੂੰ ਹਾਇਰ ਕੀਤਾ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਟਾਈਮ ਤੇ ਕੁਝ ਕਸ਼ਮੀਰੀ ਸੰਗਤ ਵੀ ਆਈ ਸੀ,
ਕਸ਼ਮੀਰੀ ਸੰਗਤ ਦੇ ਨਾਲ ਕਸ਼ਮੀਰੀ ਪੇਂਟਰਸ ਵੀ ਆਏ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪੋਥੀਆਂ ਦੇ ਵਿੱਚ ਵੀ ਕਸ਼ਮੀਰੀ ਇਲੂਮੀਨੇਸ਼ਨ ਦਾ ਕੰਮ ਮਿਲ ਜਾਂਦਾ ਹੈ। ਗੁਰੂ ਤੇਗ ਬਹਾਦਰ ਜੀ ਦੇ ਟਾਈਮ ਤੇ ਵੀ ਕਸ਼ਮੀਰੀ ਪੰਡਿਤ ਆਏ ਸੀ ਆਨੰਦਪੁਰ ਸਾਹਿਬ ਦੇ ਦਰਬਾਰ ਦੇ ਵਿੱਚ, ਜੋ ਕਸ਼ਮੀਰੀ ਪੰਡਿਤ ਖੁਦ ਵੀ ਬਹੁਤ ਹੀ ਅੱਛੇ ਲਿਖਾਰੀ ਹੁੰਦੇ ਸੀ, ਨਾਲ ਹੀ ਬਹੁਤ ਹੀ ਅੱਛੀ ਪੋਥੀਆਂ ਵੀ ਡੈਕੋਰੇਟ ਕਰਦੇ ਸੀ। ਤੇ ਉਹਦੇ ਨਾਲ ਜਿਹੜਾ ਹੈਗਾ ਫਲੋਰਲ ਡਿਜ਼ਾਈਨਸ ਔਰ ਬਹੁਤ ਕੁਝ ਜਿਹੜਾ ਹੈਗਾ ਨਾ ਪੋਥੀਆਂ ਨੂੰ ਸਜਾਣੇ ਦਾ ਵੀ ਇੱਕ ਤਰੀਕਾ ਸ਼ੁਰੂ ਹੋਇਆ। ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਜ਼ਫਰਨਾਮਾ ਹੈਗਾ ਉਹ ਵੀ ਡੈਕੋਰੇਟਡ ਹੈਗਾ, ਤੇ ਦਸਮ ਗ੍ਰੰਥ ਜਿਹੜਾ ਹਜੂਰ ਸਾਹਿਬ ਪਿਆ ਉਹ ਵੀ ਡੈਕੋਰੇਟਡ ਹੈਗਾ। ਔਰ ਇਹ ਸਾਰਾ ਕੰਮ ਕਸ਼ਮੀਰੀ ਪੇਂਟਰਸ ਦਾ ਵੀ ਕੀਤਾ ਹੋਇਆ ਸੀ। ਜਦੋਂ ਕਿ ਦਸਮ ਗ੍ਰੰਥ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਪੋਰਟਰੇਟ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 10 ਗੁਰੂਆਂ ਦੇ ਪੋਰਟਰੇਟ ਮਿਲ ਜਾਂਦੇ ਨੇ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ 1605-6 ਦੇ ਵਿੱਚ ਕਰੀਬ ਮੰਨੀ ਜਾਂਦੀ ਹੈ। ਉਹਦੇ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਰਟਰੇਟ ਬਹੁਤ ਅੱਛੀ ਹਾਲਤ ਦੇ ਵਿੱਚ ਮਿਲਣੇ ਸ਼ੁਰੂ ਹੋ ਗਏ, ਜਿਨ੍ਹਾਂ ਨੂੰ ਮੁਗਲਈ ਸ਼ਾਹੀ ਕਲਾਕਾਰਾਂ ਨੇ ਬਣਾਇਆ ਸੀ। ਲੇਕਿਨ ਬਾਅਦ ਦੇ ਵਿੱਚ ਪੰਜਾਬ ਦੀ ਜੋ ਸਿੱਖ ਸੰਗਤ ਹੈਗੀ ਸੀ ਉਹਨਾਂ ਨੇ ਉਹੀ ਪੋਰਟਰੇਟਸ ਦੁਬਾਰਾ ਕਾਪੀ ਕਰਵਾਏ ਪੰਜਾਬੀ ਲੋਕਲ ਪੇਂਟਰਸ ਤੋਂ, ਤੇ ਨਾਲ ਨਾਲ ਇੱਕ ਫੋਕ ਸਟਾਈਲ ਦਾ ਵੀ ਜਨਮ ਹੋਇਆ। ਤੇ ਜੋ ਲੋਕਲ ਪੇਂਟਰਸ ਹੈਗੇ ਸੀ ਉਹਨਾਂ ਨੂੰ ਵੀ ਕੰਮ ਮਿਲਣਾ ਸ਼ੁਰੂ ਹੋਇਆ, ਕਿਉਂਕਿ ਇੱਥੇ ਸਭ ਤੋਂ ਜ਼ਿਆਦਾ ਪ੍ਰਭਾਵ ਸਿੱਖੀਜ਼ਮ ਦਾ ਹੀ ਹੈਗਾ ਸੀ, ਸਿੱਖ ਗੁਰੂਆਂ ਦਾ ਹੀ ਹੈਗਾ ਸੀ। ਤੇ ਉਹ ਜਦੋਂ ਪੰਜਾਬੀਅਤ ਵਾਲੇ ਪੋਰਟਰੇਟਸ ਬਣੇ ਤੇ ਕੁਛ ਨਾ ਕੁਛ ਚੇਂਜਸ ਆਉਂਦੇ ਗਏ। ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਬਾਅਦ ਫਿਰ ਗੁਰੂ ਹਰ ਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ, ਸਭ ਦੇ ਪੋਰਟਰੇਟ ਸਾਨੂੰ ਮਿਲ ਜਾਂਦੇ ਨੇ, ਬਹੁਤ ਅੱਛੀ ਹਾਲਤ ਦੇ ਵਿੱਚ ਮਿਲ ਜਾਂਦੇ ਨੇ। ਉਹ ਚਾਹੇ ਪੰਜਾਬ ਦੀ ਸੰਗਤ ਨੇ, ਸਿੱਖ ਸੰਗਤ ਨੇ ਬਣਵਾਏ ਹੋਣ ਜਾਂ ਫਿਰ ਮੁਗਲਾਂ ਨੇ ਆਪਣੇ ਰਿਕਾਰਡ ਵਿੱਚ ਰੱਖਣ ਦੇ ਲਈ ਬਣਵਾਏ ਹੋਣ। ਗੁਰੂ ਹਰ ਰਾਏ ਜੀ ਦਾ ਇੱਕ ਪੋਰਟਰੇਟ ਬ੍ਰਿਟਿਸ਼ ਮਿਊਜ਼ੀਅਮ ਦੇ ਵਿੱਚ ਹੈਗਾ, ਜਿਹਦੇ ਵਿੱਚ ਅਨੂਪ ਚੱਤਰ ਲਿਖਿਆ ਹੋਇਆ ਹੈ। ਉਹ ਮੁਗਲ ਸ਼ਾਹੀ ਕਲਾਕਾਰ ਹੈਗਾ ਸੀ ਜਿਹਨੇ ਉਹ ਪੋਰਟਰੇਟ ਬਣਾਇਆ ਗੁਰੂ ਹਰ ਰਾਏ ਜੀ ਦਾ। ਤੇ ਗੁਰੂ ਹਰ ਰਾਏ ਜੀ ਦੇ ਵੀ ਓਰੀਜਨਲ ਪੋਰਟਰੇਟਸ ਹੈਗੇ ਨੇ। ਉਹਨਾਂ ਨੇ ਦਾਰਾ ਸ਼ਿਕੋ ਦੇ ਲਈ ਕੁਝ ਦਵਾਈਆਂ ਭੇਜੀਆਂ ਸੀ, ਇਸ ਕਰਕੇ ਹਮੇਸ਼ਾ ਹੀ ਗੁਰੂ ਹਰ ਰਾਏ ਸਾਹਿਬ ਜੀ ਦੇ ਹੱਥ ਵਿੱਚ ਇੱਕ ਫੁੱਲ ਰਹਿੰਦਾ ਹੈ, ਸ਼ਾਇਦ ਉਹ ਲੌਂਗ ਵਾਲਾ ਫੁੱਲ ਹੁੰਦਾ ਜਿਹੜਾ ਨੀਲੇ ਰੰਗ ਦਾ, ਉਹ ਉਹਨਾਂ ਦੀ ਐਜ਼ ਏ ਪਹਿਚਾਨ ਬਣ ਕੇ ਉਹ ਪੋਰਟਰੇਟ ਜਿਹੜਾ ਉਹ ਸਾਹਮਣੇ ਆਏ। ਇੱਕ ਸਾਡੇ ਕੋਲੇ B40 ਜਿਹੜੀ ਇੱਕ ਇੰਗਲੈਂਡ ਦੇ ਵਿੱਚ ਜਨਮ ਸਾਖੀ ਪਈ ਆ ਗੁਰੂ ਨਾਨਕ ਸਾਹਿਬ ਦੀ, ਉਹਦਾ ਤਕਰੀਬਨ ਜਿਹੜਾ ਟਾਈਮ ਹੈ ਉਹ 1733 ਦਾ, 1730 ਦੇ ਆਸ-ਪਾਸ ਤੋਂ ਲੈ ਕੇ 1735 ਦੇ ਵਿੱਚ ਵੈਸੇ ਤਾਂ ਉਹਨਾਂ ਨੇ 1733 ਮੈਂਸ਼ਨ ਕੀਤਾ, ਪਰ ਫਿਰ ਵੀ ਆਪਾਂ ਮੰਨ ਕੇ ਚੱਲੀਏ ਵੀ 2 ਸਾਲ ਇੱਧਰ ਉੱਧਰ ਹੋ ਸਕਦੇ। ਤਾਂ 1730 ਤੋਂ 1735 ਦੇ ਵਿੱਚ ਸਾਡੇ ਕੋਲੇ ਹਰ ਤਰ੍ਹਾਂ ਦੇ ਕਲਰ ਸੀ ਔਰ ਹਰ ਤਰ੍ਹਾਂ ਦੇ ਮਤਲਬ ਸਾਧਨ ਸੀਗੇ ਜਿਹਦੇ ਨਾਲ ਗੁਰੂ ਨਾਨਕ ਸਾਹਿਬ ਦੀਆਂ ਸਾਖੀਆਂ ਨੂੰ ਪੂਰੇ ਤਰ੍ਹਾਂ ਚਿੱਤਰਿਆ ਗਿਆ। ਉਹਦੇ 'ਚੋਂ ਪੂਰਾ ਰਿਕਾਰਡ ਆ ਜੀ, ਉਹ ਪੂਰੀਆਂ ਪੇਂਟਿੰਗਾਂ ਬਣੀਆਂ ਹੋਈਆਂ, ਸਾਰੇ ਐਵੀਡੈਂਸ ਨੇ। ਜਿੰਨੇ ਸਾਡੇ ਪੁਰਾਤਨ ਗ੍ਰੰਥ ਆ ਉਹਨਾਂ ਦੇ ਵਿੱਚ ਜਿਹੜੀ ਸਾਖੀ ਸੀ ਉਹ ਇੱਕ ਮਨੀਏਚਰ ਪੇਂਟਿੰਗ ਦੇ ਰੂਪ ਵਿੱਚ ਇੱਕ ਕਾਰਨਰ ਦੇ ਵਿੱਚ ਅੰਕਿਤ ਕੀਤੀ ਜਾਂਦੀ ਸੀ। ਹੌਲੀ ਹੌਲੀ ਕੀ ਹੋਇਆ ਵੀ ਜਿਹੜਾ ਆਰਟਿਸਟ ਸੀ ਉਹਨੇ ਆਪਦਾ ਆਲਾ ਦੁਆਲਾ ਵੀ ਉਸ ਪੇਂਟਿੰਗ ਦੇ ਵਿੱਚ ਇਨਵੋਲਵ ਕਰਨਾ ਸ਼ੁਰੂ ਕੀਤਾ। ਜਿਹੇ ਜਿਹੇ ਏਰੀਏ ਦੇ ਵਿੱਚ ਉਹ ਰਹਿੰਦੇ ਸੀ, ਜਿੱਦਾਂ ਕੋਈ ਪਹਾੜੀ ਚਿੱਤਰਕਾਰ ਸੀਗੇ, ਉਹਨਾਂ ਨੇ ਆਪਦਾ ਜਿਹੜਾ ਆਲਾ ਦੁਆਲਾ ਸੀਗਾ ਪਹਾੜੀ ਦਾ ਜਾਂ ਹਰੇ ਬਾਈ ਦਾ, ਉਹਨੂੰ ਆਪਣੀਆਂ ਪੇਂਟਿੰਗਾਂ ਦੇ ਵਿੱਚ ਜਿੰਨੀਆਂ ਮਨੀਏਚਰ ਪੇਂਟਿੰਗਾਂ ਹੋਈਆਂ ਉਹਦੇ ਵਿੱਚ ਲਿਆਉਣਾ ਸ਼ੁਰੂ ਕੀਤਾ। ਸਾਡੇ ਪੰਜਾਬ ਦੇ ਏਰੀਏ ਦੇ ਜਿਹੜੇ ਕੁਝ ਚਿੱਤਰਕਾਰ ਸੀ ਉਹਨਾਂ ਨੇ ਜਿਹੜਾ ਸਾਡਾ ਪੰਜਾਬ ਦਾ ਦਰਿਆਵਾਂ ਦਾ ਏਰੀਆ ਵਾ, ਨਦੀਆਂ ਦਾ, ਨਾਲਿਆਂ ਦਾ, ਬਨਸਪਤੀ ਦਾ, ਸਾਡੀ ਖੇਤੀ ਦਾ, ਉਹਨਾਂ ਨੂੰ ਆਪਦੀਆਂ ਪੇਂਟਿੰਗਾਂ ਦੇ ਵਿੱਚ ਲਿਆਉਣਾ ਸ਼ੁਰੂ ਕੀਤਾ। ਫਿਰ ਉਹਦੇ ਵਿੱਚ ਜਿਹੜੇ ਸਬਜੈਕਟ ਰੱਖੇ ਜਾਂਦੇ ਸੀਗੇ ਇੰਡੀਅਨ ਮੈਥੋਲੋਜੀਕਲ ਦੇ ਉੱਪਰ, ਜਿੱਦਾਂ ਕ੍ਰਿਸ਼ਨ ਲੀਲਾ ਦੇ ਉੱਪਰ ਬਹੁਤ ਜ਼ਿਆਦਾ ਕੰਮ ਹੋਇਆ। ਜਿਹੜਾ ਸਾਡਾ ਨਾਰਥ ਸਾਈਡ ਦੇ ਵਿੱਚ ਜਿੰਨਾ ਵੀ ਕੰਮ ਹੋਇਆ ਉਹ ਕ੍ਰਿਸ਼ਨ ਲੀਲਾ ਦੇ ਉੱਪਰ ਜ਼ਿਆਦਾ ਹੋਇਆ। ਸ਼ਿਵਜੀ ਭਗਵਾਨ ਹੋ ਗਏ ਜਾਂ ਸਾਡੇ ਗਣੇਸ਼ ਹੋ ਗਏ, ਹਨੂਮਾਨ ਜੀ ਹੋ ਗਏ, ਜਿੰਨੇ ਵੀ ਹਿੰਦੂ ਮੈਥੋਲੋਜੀਕਲ ਸਬਜੈਕਟ ਮਿਲਦੇ ਆ ਜਾਂ ਉਹਨਾਂ ਦੇ ਗੋਡ ਗੋਡੈਸ ਮਿਲਦੇ ਆ, ਉਹਨਾਂ ਦੇ ਉੱਪਰ ਕੰਮ ਹੋਇਆ। ਫਿਰ ਇਹ ਕਲਾ ਦੇਵੀ ਦੇਵਤਿਆਂ ਤੋਂ ਹਟ ਕੇ ਜਿਹੜੇ ਉਸ ਟਾਈਮ ਦੇ ਧਨਾੜ ਸੀਗੇ ਜਾਂ ਰਾਜੇ ਮਹਾਰਾਜੇ ਸੀ, ਉਹਨਾਂ ਨੇ ਆਪਣੇ ਜਿਹੜੇ ਪ੍ਰਾਈਵੇਟ ਚਿੱਤਰ ਸੀਗੇ ਜਾਂ ਆਪਦੇ ਮਤਲਬ ਘਰੇਲੂ ਰਿਸ਼ਤੇਦਾਰਾਂ ਦੇ ਜਾਂ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਜਿਹੜੇ ਚਿੱਤਰ ਸੀ ਉਹ ਬਣਵਾਉਣੇ ਸ਼ੁਰੂ ਕਰ ਲਏ। ਕਲਾਕਾਰਾਂ ਨੂੰ ਆਪਣੀ ਮਤਲਬ ਕਿਲਿਆਂ ਦੇ ਵਿੱਚ ਉਹਨਾਂ ਨੂੰ ਮਾਨ ਸਨਮਾਨ ਦੇ ਕੇ ਰੱਖ ਕੇ ਉਹਨਾਂ ਤੋਂ ਆਪਣੇ ਚਿੱਤਰ ਬਣਵਾਏ ਜਾਂਦੇ। ਹੌਲੀ ਹੌਲੀ ਕੀ ਹੋਇਆ ਵੀ ਉਹ ਜਿਹੜਾ ਕੰਮ ਸੀਗਾ ਉਹ ਗ੍ਰੰਥਾਂ ਤੋਂ ਬਾਹਰ ਆ ਕੇ
ਕੰਧ ਚਿੱਤਰਾਂ ਦੇ ਰੂਪ 'ਚ ਮਿਲਣਾ ਸ਼ੁਰੂ ਹੋ ਗਿਆ ਸਾਨੂੰ। 17th ਔਰ 18th ਸੈਂਚੁਰੀ 'ਚ ਉਰੇ ਜਿਹੜੀ ਪੇਂਟਿੰਗ ਦੀ ਗੱਲ ਕੀਤੀ ਜਾਂਦੀ ਹੈ ਉਹ ਇੱਕ ਵੇਰੀਐਂਟ ਕਹਿ ਲੀजिए ਜਾਂ ਇੱਕ ਸਟਾਈਲ ਮੁਗਲ ਸਟਾਈਲ ਦੀ ਪ੍ਰੈਕਟਿਸ ਮੰਨੀ ਜਾਂਦੀ ਹੈ, ਚਾਹੇ ਅਸੀਂ ਉਹਨੂੰ ਲੇਟ ਮੁਗਲ ਸਟਾਈਲ ਕਹੀਏ ਚਾਹੇ ਅਸੀਂ ਉਹਨੂੰ ਪਪੂਲਰ ਮੁਗਲ ਸਟਾਈਲ ਕਹੀਏ। ਇਨ ਫੈਕਟ ਸਮ ਆਫ ਦੀ अर्ਲੀਐਸਟ ਜਿਹੜੀਆਂ ਆਪਾਂ ਨੂੰ ਰਿਪਰੈਜ਼ੈਂਟੇਸ਼ਨਸ ਮਿਲਦੀਆਂ ਨੇ ਸਿੱਖ ਗੁਰੂਆਂ ਦੀਆਂ ਉਹ ਇਸ ਸਟਾਈਲ ਵਿੱਚ ਮਿਲਦੀਆਂ ਨੇ, ਜਿਹੜੀਆਂ ਕਿ ਡੇਟ ਕੀਤੀਆਂ ਜਾਂਦੀਆਂ ਨੇ 1670 ਜਾਂ ਐਂਡ ਆਫ ਦ 17th ਸੈਂਚੁਰੀ। 18th ਸੈਂਚੁਰੀ ਵਿੱਚ ਇਸ ਕਿਸਮ ਦਾ ਕੰਮ ਹੋਰ ਹੁੰਦਾ ਹੈਗਾ ਇਸ ਇਲਾਕੇ ਵਿੱਚ, ਤੇ ਜਿਹੜੇ 10 ਸਿੱਖ ਗੁਰੂ ਸਾਹਿਬਾਨ ਨੇ ਉਹਨਾਂ ਦੀਆਂ ਪੋਰਟਰੇਟਸ ਦੀ ਆਈਕਨੋਗ੍ਰਾਫੀ ਜੇ ਆਪਾਂ ਕਹੀਏ ਉਹ ਇਸਟੈਬਲਿਸ਼ ਹੁੰਦੀ ਹੈ ਵੀ ਗੁਰੂ ਨਾਨਕ ਨੂੰ ਕਿਵੇਂ ਦਿਖਾਣਾ ਹੈ, ਗੁਰੂ ਤੇਗ ਬਹਾਦਰ ਦੀ ਰਿਪਰੈਜ਼ੈਂਟੇਸ਼ਨ ਕਿਵੇਂ ਹੈ, ਗੁਰੂ ਗੋਬਿੰਦ ਸਿੰਘ ਜੀ ਨੂੰ ਕਿਵੇਂ ਦਿਖਾਣਾ ਹੈ। ਗੁਰੂ ਨਾਨਕ ਦੇਵ ਜੀ ਸ਼ੇਖ ਇਬਰਾਹਿਮ ਫਰੀਦ ਜੀ ਨੂੰ ਮਿਲਣ ਗਏ ਸੀ ਪਾਕਪਟਨ, ਜੋ ਕਿ ਬਾਬਾ ਸ਼ੇਖ ਫਰੀਦ ਜੀ ਦੀ 12ਵੀਂ ਪੀੜ੍ਹੀ ਤੋਂ ਬਿਲੋਂਗ ਕਰਦੇ ਸੀ। ਉੱਥੇ ਇੱਕ ਰਾਇਲ ਪੇਂਟਰ ਆਇਆ ਸੀ ਮੁਹੱਸਿਨ ਨਾਮ ਦਾ, ਜੋ ਕਿ ਬਹਾਵਲਪੁਰ ਤੋਂ ਰਿਲੇਟ ਕਰਦਾ ਸੀ, ਬਿਲੋਂਗ ਕਰਦਾ ਸੀ। ਉਹਨੇ ਗੁਰੂ ਨਾਨਕ ਦੇਵ ਜੀ ਦਾ ਇੱਕ ਪੋਰਟਰੇਟ ਬਣਾਇਆ ਸੀ। ਉਹੀ ਪੋਰਟਰੇਟ ਬਾਅਦ ਦੇ ਵਿੱਚ ਜਹਾਂਗੀਰ ਦੇ ਟਾਈਮ 'ਤੇ ਸਰਕੂਲੇਟ ਹੋਇਆ ਔਰ ਬਾਅਦ ਦੇ ਵਿੱਚ 18ਵੀਂ ਸ਼ਤਾਬਦੀ ਦੇ ਕਰੀਬ ਉਹੀ ਸੇਮ ਪੋਰਟਰੇਟ 100 ਸਾਲ ਦੇ ਬਾਅਦ ਫਿਰ ਮੰਡੀ ਦੇ ਵਿੱਚ ਦਿਖਾਈ ਦਿੰਦਾ ਉਹ ਪੋਰਟਰੇਟ। ਇਹਦਾ ਮਤਲਬ ਇਹ ਹੈਗਾ ਕਿ ਉਹ ਪੋਰਟਰੇਟ ਹਮੇਸ਼ਾ ਹੀ ਸਰਕੂਲੇਸ਼ਨ ਵਿੱਚ ਹੈਗੇ ਸੀ। ਪਹਾੜੀ ਪੇਂਟਰਸ ਨੇ ਗੁਰੂਆਂ ਦੇ ਪੋਰਟਰੇਟ ਦੇ ਨਾਲ ਦੁਬਾਰਾ ਐਕਸਪੈਰੀਮੈਂਟ ਕਰਨੇ ਸ਼ੁਰੂ ਕੀਤੇ। ਫਿਰ ਗੁਰੂਆਂ ਦੇ ਪੋਰਟਰੇਟ ਦੇ ਉੱਪਰ ਹਿੰਦੂ ਇਨਫਲੂਐਂਸ ਆਇਆ, ਲੇਕਿਨ ਜੋ ਪੰਜਾਬੀ ਪੇਂਟਰਸ ਦਾ ਕੰਮ ਹੈਗਾ ਸੀ ਉਹ ਅਲੱਗ ਹੀ ਚੱਲ ਰਿਹਾ ਸੀ। ਪੰਜਾਬੀ ਲੋਕਲ ਫੋਕ ਚੱਲ ਰਿਹਾ ਸੀ ਪੰਜਾਬ ਪਲੇਨ ਦੇ ਵਿੱਚ, ਲੇਕਿਨ ਪਹਾੜੀ ਇਲਾਕਿਆਂ ਦੇ ਵਿੱਚ ਅਲੱਗ ਟਾਈਪ ਦੇ ਐਕਸਪੈਰੀਮੈਂਟੇਸ਼ਨਸ ਚੱਲ ਰਹੇ ਸੀ। ਉੱਥੇ ਪਹਾੜੀ ਇਨਫਲੂਐਂਸ ਆਇਆ, ਹਿੰਦੂ ਇਨਫਲੂਐਂਸ ਆਇਆ। ਪਹਾੜੀ ਇਨਫਲੂਐਂਸ ਬੈਕਗਰਾਊਂਡਸ ਦੇ ਵਿੱਚ ਆਇਆ, ਜਦੋਂ ਕਿ ਹਿੰਦੂ ਇਨਫਲੂਐਂਸ ਉਹਨਾਂ ਦੀ ਲਾਈਕਨੈਸਸ ਦੇ ਵਿੱਚ ਆਇਆ, ਜਿਵੇਂ ਕਿ ਤਿਲਕ ਲਗਾਉਣਾ ਜਾਂ ਕੰਨਾਂ ਦੇ ਵਿੱਚ ਕੁੰਡਲ ਲਗਾਉਣਾ ਜਾਂ ਗੁਰੂਆਂ ਨੂੰ ਸਿੱਧ ਮੰਨ ਲੈਣਾ ਜਾਂ ਉਦਾਸੀ ਮੰਨ ਲੈਣਾ, ਤੇ ਉਹ ਇਨਫਲੂਐਂਸ ਗੁਰੂ ਨਾਨਕ ਦੇਵ ਜੀ ਦੇ ਪੋਰਟਰੇਟ ਦੇ ਵਿੱਚ ਆਇਆ। ਲੇਕਿਨ ਪੰਜਾਬੀ ਫੋਕ ਪੇਂਟਰਸ ਨੇ ਗੁਰੂ ਨਾਨਕ ਦੇਵ ਜੀ ਨੂੰ ਜਨਮ ਸਾਖੀ ਦੇ ਲਈ ਦੁਬਾਰਾ ਫਿਰ ਐਡਜਸਟ ਕੀਤਾ। ਜੋ ਸੇਲੀ ਟੋਪੀ ਵਾਲੇ ਪੋਰਟਰੇਟ ਸੀਗੇ ਸੀ ਗੁਰੂ ਨਾਨਕ ਦੇਵ ਜੀ ਦੇ, ਉਹ ਰਿਪਲੇਸ ਕਰਕੇ ਉਹਨਾਂ ਨੇ ਗੋਲ ਪੱਗ ਵਾਲੇ ਪੋਰਟਰੇਟਸ ਬਣਾਉਣੇ ਸ਼ੁਰੂ ਕਰ ਦਿੱਤੇ, ਤੇ ਜਨਮ ਸਾਖੀਆਂ ਬਣਦੀਆਂ ਹੀ ਚਲੀ ਗਈਆਂ। ਸ਼ਹੀਦੀਆਂ ਦੇ ਵਿੱਚ ਵੀ ਪੰਜਾਬੀ ਲੋਕਾਂ ਨੇ ਉਹਨਾਂ ਨੂੰ ਜੀਵਿਤ ਰੱਖਿਆ ਆਪਣੇ ਨਾਲ। ਫਿਰ ਉਹਦੇ ਬਾਅਦ ਜਦੋਂ ਮਿਸਲਦਾਰਾਂ ਦਾ ਟਾਈਮ ਆਉਂਦਾ ਤੇ ਮਿਸਲਦਾਰ ਜਿਹੜੇ ਹੈਗੇ ਸੀ ਉਹ ਰਾਖੀ ਕਰਨ ਪੰਜਾਬ ਦੇ ਜੋ ਪਹਾੜਾਂ ਵਾਲੇ ਇਲਾਕੇ ਹੈਗੇ ਸੀ ਉਹਨਾਂ ਦੇ ਵਿੱਚ ਗਏ। ਕਾਂਗੜਾ, ਗੁਲੇਰ, ਜੰਮੂ, ਬਿਲਾਸਪੁਰ, ਉਹ ਏਰੀਆ ਦੀ ਰਾਖੀ ਕਰਦੇ ਸੀ। ਔਰ ਸਪੈਸ਼ਲੀ 3 ਮਿਸਲਾਂ ਹੈਗੀਆਂ ਸਨ, ਭੰਗੀ ਮਿਸਲ ਤੇ ਕਨਈਆ ਮਿਸਲ ਤੇ ਰਾਮਗੜੀਆ ਮਿਸਲ, ਤੇ ਇਹਨਾਂ ਨੇ ਫਿਰ ਉਹ ਪਹਾੜੀ ਪੇਂਟਰਸ ਨੂੰ ਹਾਇਰ ਕੀਤਾ। 18th ਸੈਂਚੁਰੀ ਦੀ ਜੇ ਆਪਾਂ ਗੱਲ ਕਰੀਏ ਤਾਂ ਬੇਸਿਕਲੀ ਸਾਨੂੰ ਦਿਖਦਾ ਹੈਗਾ ਦੀ ਇਮਰਜੈਂਸ ਆਫ ਜਿਹੜੀਆਂ ਰਿਪਰੈਜ਼ੈਂਟੇਸ਼ਨਸ ਨੇ ਆਫ ਦ 10 ਸਿੱਖ ਗੁਰੂਜ਼, ਐਂਡ ਉਰੇ ਹੋਰ ਪੇਂਟਿੰਗ ਜੋ ਆਪਾਂ ਨੂੰ ਮਿਲਦੀਆਂ ਨੇ ਉਹ ਰੋਮਾਂਸ ਲੈਜੈਂਡਸ ਨੇ, ਜਿਵੇਂ ਹੀਰ ਰਾਂਝਾ ਦੀ ਹੋ ਗਈ ਜਾਂ ਪੂਰਨ ਭਗਤ ਨਾਲ ਰਿਲੇਟਡ ਪੇਂਟਿੰਗਸ ਮਿਲਦੀਆਂ ਨੇ। ਔਰ 18th ਸੈਂਚੁਰੀ ਵਿੱਚ ਪੋਲੀਟੀਕਲ ਸਿਚੁਏਸ਼ਨ ਕੁਝ ਐਸੀ ਹੁੰਦੀ ਹੈ ਨਾਦਰ ਸ਼ਾਹ ਦੀ ਇਨਵੇਜਨ ਤੋਂ ਬਾਅਦ ਕਿ ਮੁਗਲਸ ਦਾ ਕੰਟਰੋਲ ਇਸ ਇਲਾਕੇ ਵਿੱਚ ਘਟਦਾ ਹੈਗਾ, ਔਰ ਉਹਦੇ ਨਾਲ ਆਪਾਂ ਕੀ ਦੇਖਦੇ ਹਾਂ ਕਿ ਸਿੱਖਾਂ ਦੀ ਰਾਈਜ਼ ਦੇਖਦੇ ਹਾਂ। 1760 ਤੋਂ ਬਾਅਦ ਦਾ ਜਿਹੜਾ ਪੀਰੀਅਡ ਹੈਗਾ ਜਾਂ 1780 ਦਾ ਜਿਹੜਾ ਪੀਰੀਅਡ ਹੈਗਾ, ਉਦੋਂ ਸਾਨੂੰ ਪਹਿਲੀਆਂ ਐਸੋਸੀਏਸ਼ਨਸ ਮਿਲਦੀਆਂ ਨੇ ਬਿਟਵੀਨ ਦ ਸਿੱਖ ਮਿਸਲ ਚੀਫਸ ਐਂਡ ਦ ਪਹਾੜੀ ਰੀਜਨ, ਔਰ ਸਾਨੂੰ ਪਹਾੜੀ ਪੇਂਟਰਸ ਦੇ ਹੱਥਾਂ ਦਾ ਕੰਮ ਮਿਲਦਾ ਹੈਗਾ, ਜਿਹਦੇ ਵਿੱਚ ਇਹ ਜਿਹੜੇ ਮਿਸਲ ਚੀਫਸ ਨੇ ਇਹਨਾਂ ਦੀਆਂ ਪੋਰਟਰੇਟਸ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਪਰਟੀਕੂਲਰਲੀ ਜਿਵੇਂ ਕਨਹਈਆ ਮਿਸਲ ਹੈਗੀ, ਉੱਥੇ ਜੈ ਸਿੰਘ ਤੇ ਉਹਨਾਂ ਦੇ ਬੇਟੇ ਗੁਰਬਖਸ਼ ਸਿੰਘ ਦੀ ਰਿਪਰੈਜ਼ੈਂਟੇਸ਼ਨਸ ਮਿਲਦੀਆਂ ਨੇ। ਜੱਸਾ ਸਿੰਘ ਰਾਮਗੜੀਆ ਦੀ ਪੋਰਟਰੇਟ ਸਾਨੂੰ ਮਿਲਦੀ ਹੈਗੀ। ਪਹਾੜੀ ਪੇਂਟਰਸ ਦਾ ਕੰਮ ਹੈਗਾ ਉਹ, ਕਿਉਂਕਿ ਇਹ ਜਿਹੜੇ ਮਿਸਲ ਚੀਫ ਸੀਗੇ ਇਹ ਪਹਾੜੀ ਰਾਜਿਆਂ ਨਾਲ ਵੀ ਮਿਲਦੇ ਸੀਗੇ, ਇਹਨਾਂ ਦਾ ਕੰਟੈਕਟ ਸੀਗਾ। ਤੇ ਇਸ ਤੋਂ ਇਲਾਵਾ ਜੱਸਾ ਸਿੰਘ ਆਹਲੂਵਾਲੀਆ ਜਿਨ੍ਹਾਂ ਨੇ ਕਪੂਰਥਲਾ ਦੀ ਜਿਹੜੀ ਸਟੇਟ ਹੈ ਉਹਦੀ ਫਾਊਂਡੇਸ਼ਨ ਰੱਖੀ, ਉਹਨਾਂ ਦੀ ਵੀ ਸਾਨੂੰ ਇਕੁਐਸਟਰੀਅਨ ਪੋਰਟਰੇਟ ਮਿਲਦੀ ਹੈਗੀ, ਜਿਹੜੀ ਕਿ ਪਹਾੜੀ ਪੇਂਟਰਸ ਨੂੰ ਐਟਰੀਬਿਊਟ ਕੀਤੀ ਜਾਂਦੀ ਹੈਗੀ। ਫਿਰ ਮਹਾਰਾਜਾ ਰਣਜੀਤ ਸਿੰਘ ਜਦੋਂ 1800 ਦੇ ਵਿੱਚ ਮਹਾਰਾਜਾ ਬਣਿਆ ਤੇ ਉਹੀ ਸੇਮ ਪੇਂਟਰਸ ਜਿਹੜੇ ਹੈਗੇ ਸੀ ਉਹ ਸਾਰੇ ਦੇ ਸਾਰੇ ਪੰਜਾਬ ਪਲੇਨ ਦੀ ਤਰਫ ਆਉਣਾ ਸ਼ੁਰੂ ਹੋ ਗਏ ਸੀ, ਕਿਉਂਕਿ 1809 ਜਾਂ 10 ਤੱਕ ਜਾਂ ਫਿਰ 1815 ਤੱਕ ਕਰੀਬ ਸਾਰੇ ਜਿਹੜੇ ਪਹਾੜੀ ਇਲਾਕੇ ਹੈਗੇ ਸੀ ਉਹ ਮਹਾਰਾਜਾ ਰਣਜੀਤ ਸਿੰਘ ਦੇ ਅੰਡਰ ਆ ਗਏ ਸੀ।
1800 ਤੋਂ ਮਹਾਰਾਜਾ ਰਣਜੀਤ ਸਿੰਘ ਦਾ ਫੈਸ਼ਨ ਟ੍ਰੈਂਡਸ ਚੇਂਜ ਹੁੰਦੇ ਚਲੇ ਗਏ। ਉਹਨਾਂ ਨੇ ਬ੍ਰਿਟਿਸ਼ ਚੇਅਰਸ ਅਪਣਾਈਆਂ, ਅੰਬ੍ਰੈਲਾਸ ਅਪਣਾ ਲਏ, ਜੋ ਕਿ ਫਿਰ ਉਹ ਪਹਾੜੀ ਪੇਂਟਿੰਗਸ ਦੇ ਵਿੱਚ ਵੀ ਦਿਖਣੇ ਸ਼ੁਰੂ ਹੋ ਗਏ। ਤੇ ਮਿਸਲਦਾਰਾਂ ਵਾਲਾ ਜਿਹੜਾ ਫੈਸ਼ਨ ਟ੍ਰੈਂਡ ਹੈਗਾ ਸੀ 1750 ਤੋਂ ਲੈ ਕੇ 1800 ਤੱਕ, ਉਹ ਫਿਰ ਰਿਪਲੇਸ ਹੋਇਆ ਦੁਬਾਰਾ ਤੋਂ ਮੁਗਲ ਤੋਂ ਮਿਸਲਦਾਰਾਂ ਵਾਲਾ ਫੈਸ਼ਨ ਟ੍ਰੈਂਡ, ਤੇ ਮਿਸਲਦਾਰਾਂ ਤੋਂ ਫਿਰ ਸਿੱਖ ਇਨਫਲੂਐਂਸ ਪਹਾੜੀ ਪੇਂਟਿੰਗਸ ਦੇ ਉੱਪਰ ਵੀ ਸਾਫ਼ ਦਿਖਣ ਲੱਗ ਗਿਆ। ਕਿ 19th ਸੈਂਚੁਰੀ 'ਚ ਆਪਾਂ ਦੇਖਾਂਗੇ ਪੋਰਟਰੇਟਸ ਬਣਦੀਆਂ ਨੇ, ਗੁਰੂਆਂ ਦੀਆਂ ਪੋਰਟਰੇਟਸ ਵੀ ਬਣਦੀਆਂ ਨੇ, ਪਲੱਸ ਜਿਹੜੀਆਂ ਰੂਲਰਸ ਨੇ, ਅਰਿਸਟੋਕ੍ਰੈਟਸ ਨੇ, ਰਾਜੇ ਨੇ, ਬਿਕੋਜ਼ ਬਾਏ ਦਾ ਟਾਈਮ ਪ੍ਰਿੰਸਲੀ ਸਟੇਟਸ ਫਾਰਮ ਹੋ ਚੁੱਕੀਆਂ ਸੀਗੀਆਂ ਪੰਜਾਬ ਦੇ ਵਿੱਚ। ਔਰ ਸਾਨੂੰ ਕਾਫੀ ਐਵੀਡੈਂਸ ਮਿਲਣਾ ਸ਼ੁਰੂ ਹੁੰਦਾ ਔਰ ਨਾਮ ਮਿਲਣੇ ਸ਼ੁਰੂ ਹੁੰਦੇ ਆ ਪਹਾੜੀ ਆਰਟਿਸਟ ਜਿਹੜੇ ਕਿ ਹਿਲ ਸਟੇਟਸ ਤੋਂ ਆ ਕੇ ਹੁਣ ਪੰਜਾਬ ਦੀਆਂ ਜਿਹੜੀਆਂ ਪ੍ਰਿੰਸਲੀ ਸਟੇਟਸ ਨੇ ਉੱਥੇ ਉਹਨਾਂ ਨੇ ਕੰਮ ਕੀਤਾ ਹੈਗਾ। ਆਫ ਕੋਰਸ ਪ੍ਰੀਮੀਅਰ ਸਟੇਟ ਤਾਂ ਲਾਹੌਰ ਦਾ ਦਰਬਾਰ ਸੀਗਾ, ਮਹਾਰਾਜਾ ਰਣਜੀਤ ਸਿੰਘ ਦਾ ਰੂਲ ਸੀਗਾ, ਉੱਥੇ ਆਰਟਿਸਟ ਆਏ। ਐਂਡ ਪਟਿਆਲੇ ਵਿੱਚ, ਕਪੂਰਥਲੇ ਵਿੱਚ ਸਾਨੂੰ ਐਵੀਡੈਂਸ ਮਿਲਦਾ ਹੈਗਾ ਇਹ ਮਿਨੀਏਚਰ ਪੇਂਟਰਸ ਨੇ ਜਿਹੜੇ ਪਹਾੜੀ ਰੀਜਨ ਤੋਂ ਆ ਕੇ ਕੰਮ ਕੀਤਾ ਹੈਗਾ। ਕੁਝ ਜਿਹੜੇ ਸਾਨੂੰ ਨਾਮ ਮਿਲਦੇ ਨੇ ਜਿਵੇਂ ਕਿ ਨਿੱਕਾ ਹੈਗਾ, ਜਿਹੜੀ ਪੰਡਿਤ ਸਿਉ ਦੀ ਫੈਮਿਲੀ ਤੋਂ ਉਹਨਾਂ ਦੀ ਲੀਨੀਏਜ ਟਰੇਸ ਕੀਤੀ ਜਾਂਦੀ ਹੈਗੀ। ਉਹਨਾਂ ਦੇ ਅੱਗੇ ਬੇਟੇ ਗੋਕੁਲ, ਹਰਕੂ, ਛੱਜੂ, ਕਈ ਨਾਮ ਮਿਲਦੇ ਨੇ। ਦੇਵੀ ਦਿੱਤਾ ਜਿਹੜੇ ਬਸੌਲੀ ਤੋਂ ਲਿੰਕ ਰੱਖਦੇ ਨੇ, ਜਾਂ ਪੁਰਖੂ ਜਿਹੜਾ ਕਾਂਗੜਾ ਤੋਂ ਲਿੰਕ ਰੱਖਦੇ ਨੇ, ਉਹਨਾਂ ਨੇ ਸਾਰਿਆਂ ਨੇ ਆ ਕੇ ਪੰਜਾਬ ਪਲੇਨਸ ਵਿੱਚ ਕੰਮ ਕੀਤਾ ਹੈਗਾ। ਐਂਡ ਲਾਹੌਰ 'ਚ ਕਾਫੀ ਕੰਮ ਕੀਤਾ, ਪਰ ਲਾਹੌਰ ਤੋਂ ਮੂਵ ਕੀਤਾ ਹੈਗਾ ਦੂਜੀਆਂ ਸਟੇਟਸ ਦੇ ਵੱਲ ਵੀ। ਇਸੇ ਦੌਰ ਦੇ ਪਹਾੜੀ ਪੇਂਟਰਸ ਦੇ ਵਿੱਚੋਂ ਦੋ ਪ੍ਰਮੁੱਖ ਨਾਮ ਸਾਡੇ ਸਾਹਮਣੇ ਆਉਂਦੇ ਹਨ, ਮਨਕੂ ਅਤੇ ਨੈਨਸੁਖ। ਜੋ ਪਹਾੜੀ ਪੇਂਟਰਸ ਦੇ ਵਿੱਚ ਜੋ ਸਭ ਤੋਂ ਵੱਡਾ ਨਾਮ ਹੈਗਾ ਸੀ ਉਹ ਹੈਗਾ ਸੀ ਨੈਨਸੁਖ ਦਾ। ਉਹਦੇ ਜਿਹੜੇ ਬੇਟੇ ਤੇ ਬੇਟਿਆਂ ਦੇ ਬੇਟੇ, ਜੋ ਉਹਦੇ 4 ਬੇਟੇ ਹੈਗੇ ਸੀ, ਰਾਂਝਾ, ਨਿੱਕਾ, ਕਾਮਾ ਔਰ ਗੋਧੂ, ਉਹਦੇ 4 ਪੁੱਤਰ ਹੈਗੇ ਸੀ। ਉਹਦੇ ਵਿੱਚੋਂ ਜੋ ਨਿੱਕਾ ਹੈਗਾ ਸੀ ਉਹ ਚੰਬਾ ਦੇ ਰਾਜਾ ਰਾਜ ਸਿੰਘ ਦੇ ਕੋਲ ਕੰਮ ਕਰ ਰਿਹਾ ਸੀ। ਲੇਕਿਨ ਰਾਜ ਸਿੰਘ ਦੇ ਮਰਨੇ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਔਰ ਸੰਧਾਨ ਵਾਲੇ ਸਰਦਾਰ ਸੇ ਹੈਗੇ ਸੀ, ਉਹਨਾਂ ਨੇ ਨਿੱਕਾ ਤੇ ਉਹਦੇ ਜੋ 3 ਬੇਟੇ ਹੈਗੇ ਸੀ ਉਹਨਾਂ ਨੂੰ ਵੀ ਹਾਇਰ ਕੀਤਾ। ਤੇ ਆਖਿਰ ਤੱਕ ਜੋ ਲਾਹੌਰ ਦੀਆਂ ਹਵੇਲੀਆਂ ਹੈਗੀਆਂ ਨੇ ਜਾਂ ਪੰਜਾਬ ਦੇ ਆਸ-ਪਾਸ ਦੇ ਹੋਰ ਇਲਾਕੇ ਹੈਗੇ ਸੀ, ਉਹ ਪਟਿਆਲਾ ਤੱਕ ਜਿਹੜੇ ਹੈਗੇ ਉਹ ਪੇਂਟਰਸ ਗਏ ਤੇ ਉਹਨਾਂ ਹਵੇਲੀਆਂ ਨੂੰ ਵੀ ਡੈਕੋਰੇਟ ਕੀਤਾ ਤੇ ਨਾਲ ਪੋਰਟਰੇਟਸ ਵੀ ਬਣਾਏ। ਔਰ ਉਹਨਾਂ ਪੇਂਟਰਸ ਨੇ ਦੁਬਾਰਾ ਉਸ ਕਲਾ ਨੂੰ ਜੀਵਿਤ ਕੀਤਾ ਜਿਹਨੂੰ ਕਿ ਪ੍ਰੋਪਰ ਸਿੱਖ ਸਟਾਈਲ ਕਹਿੰਦੇ ਨੇ, ਰਾਇਲ ਸਿੱਖ ਸਟਾਈਲ ਕਹਿੰਦੇ ਨੇ। ਸਿੱਖ ਆਰਟ ਬੜਾ ਡਿਵੈਲਪ ਹੋਇਆ, ਬਹੁਤ ਫਲਰਿਸ਼ ਹੋਇਆ। ਤੇ ਇੱਕ ਸਕੂਲ ਆਫ ਆਰਟ ਮਹਾਰਾਜਾ ਰਣਜੀਤ ਸਿੰਘ ਦੇ ਕੋਟ 'ਚ ਬਣ ਗਿਆ ਸੀਗਾ। ਤੇ ਉਹਨੂੰ ਦੇਖ ਕੇ ਬ੍ਰਿਟਿਸ਼ ਪੇਂਟਰ ਵੀ ਆਏ। ਬ੍ਰਿਟਿਸ਼ ਪੇਂਟਰ ਆਪਣਾ ਵੈਸਟਰਨ ਆਰਟ ਲੈ ਕੇ ਆਏ। ਉਹਨਾਂ ਨੇ ਵੈਸਟਰਨ ਆਰਟ ਨੂੰ ਆਪਣੇ ਪੰਜਾਬੀ ਤਰੀਕੇ ਨਾਲ ਉਹਨਾਂ ਨੇ ਪੇਂਟ ਕਰਨਾ ਸ਼ੁਰੂ ਕਰਤਾ। ਉਹਨਾਂ ਦੀ ਪੇਂਟਿੰਗ ਜਿਹੜੀਆਂ ਆਇਲ ਪੇਂਟਿੰਗ ਜਿਹੜੀਆਂ ਸਿਸਟਮ ਬਣੀਆਂ, ਜਿਹੜੀਆਂ ਉਹਨਾਂ 'ਚ ਵੈਸਟਰਨ ਪ੍ਰਭਾਵ ਦਿਖਦਾ, ਉਹ ਫਿਰ ਬੜਾ ਫਲਰਿਸ਼ ਹੋਇਆ। ਇਹਦੀ ਅਸੀਂ ਜੇ ਆਪਾਂ ਕੰਟੀਨਿਊਸ਼ਨ ਦੇਖੀਏ, ਡਿਸੈਂਡੈਂਟ ਮੰਨੇ ਜਾਂਦੇ ਨੇ ਇਮਾਮ ਬਖਸ਼ ਲਾਹੌਰੀ ਆਫ ਵਨ ਆਫ ਦ ਮੁਗਲ ਪੀਰੀਅਡ ਪੇਂਟਰਸ। ਤੇ ਇਹ ਇਹਨਾਂ ਦੀ ਸਟੂਡੀਓ ਵਰਕਸ਼ਾਪ ਜਿਹੜੀ ਸੀਗੀ ਉਹ ਕਾਫੀ ਫਲਰਿਸ਼ ਕੀਤੀ ਲਾਹੌਰ ਦੇ ਵਿੱਚ 19th ਸੈਂਚੁਰੀ ਵਿੱਚ ਡਿਊਰਿੰਗ ਦ ਟਾਈਮ ਆਫ ਮਹਾਰਾਜਾ ਰਣਜੀਤ ਸਿੰਘ। ਇਹਨਾਂ ਨੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਯੂਰਪੀਅਨ ਜਨਰਲ ਸੀਗੇ ਉਹਨਾਂ ਵਾਸਤੇ ਕਾਫੀ ਕੰਮ ਇਮਾਮ ਬਖਸ਼ ਲਾਹੌਰੀ ਦੇ ਹੱਥ ਦਾ ਸਾਨੂੰ ਮਿਲਦਾ ਹੈਗਾ। ਮਹਾਰਾਜਾ ਰਣਜੀਤ ਸਿੰਘ ਨੇ ਕੁਛ ਤਾਂ ਦਰਬਾਰ ਸਾਹਿਬ ਲਈ ਜਿਹੜੇ ਚਿੱਤਰਕਾਰ ਮੰਗਵਾਏ ਉਹ ਹਰ ਤਰ੍ਹਾਂ ਦੇ ਧਰਮ ਨਾਲ ਸੰਬੰਧਿਤ ਸੀ। ਕੋਈ ਇੱਕ ਖਾਸ ਕਮਿਊਨਿਟੀ ਦੇ ਆਰਟਿਸਟ ਨਹੀਂ ਸੀਗੇ। ਉਹਨਾਂ 'ਚ ਮੁਸਲਮਾਨ ਵੀ ਸੀ, ਸਿੱਖ ਵੀ ਸੀ, ਈਸਾਈ ਵੀ ਹੋ ਸਕਦੇ ਸੀ, ਹਿੰਦੂ ਵੀ ਹੋ ਸਕਦੇ ਸੀ। ਜਿੱਦਾਂ ਅੱਲਾ ਬਖਸ਼ ਜੀ ਦਾ ਨਾਂ ਆਉਂਦਾ, ਬਿਸ਼ਨ ਜੀ ਦਾ ਆਉਂਦਾ, ਕ੍ਰਿਸ਼ਨ ਜੀ ਦਾ ਆਉਂਦਾ, ਕ੍ਰਿਸ਼ਨ ਸਿੰਘ ਜੀ ਦਾ ਆਉਂਦਾ। ਉਦੋਂ ਬਾਅਦ ਉਹਨਾਂ ਦੇ ਜਿਹੜੇ ਕੰਮ ਸੀਗੇ ਉਹ ਹੌਲੀ ਹੌਲੀ ਜਿਹੜੇ ਇੱਥੋਂ ਦੇ ਲੋਕਲ ਆਰਟਿਸਟ ਸੀ ਉਹਨਾਂ ਨੇ ਅਡਾਪਟ ਕਰਨੇ ਸ਼ੁਰੂ ਕਰਤੇ। 1840-45 ਤੋਂ ਜਦੋਂ ਆਪਾਂ ਅੱਗੇ ਤੁਰਦੇ ਹਾਂ, ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਜਾਣ ਤੋਂ ਬਾਅਦ ਵੀ ਜੇ ਆਪਾਂ ਸਮਾਂ ਦੇਖੀਏ, ਮਹਾਰਾਜਾ ਦਲੀਪ ਸਿੰਘ ਸੀ ਜਾਂ ਉਹਨਾਂ ਦੇ ਆਪ ਦੀ ਪਰਿਵਾਰ ਦੀ ਜਿਹੜਾ ਡਿਸਪਿਊਟ ਚੱਲ ਰਿਹਾ ਸੀਗਾ, ਉਹਦੇ ਵਿੱਚ ਜਿਹੜੀ ਫਿਰ ਆਰਟ ਨੂੰ ਕੋਈ ਸਥਾਨ ਨਹੀਂ ਮਿਲਿਆ ਜੀ। ਕਿ ਜਿੰਨੇ ਆਰਟਿਸਟ ਉਹਨਾਂ ਨੇ ਰੱਖੇ ਹੋਏ ਸੀ ਉਹਨਾਂ ਨੂੰ ਇੱਕ ਪੂਰਾ ਸਨਮਾਨ ਦੇ ਕੇ ਉਹਨਾਂ ਨੇ ਦੇਖਿਆ ਵੀ ਆਰਟ ਸਾਡੇ ਤਾਂ ਹੁਣ ਰੋਟੀ ਤੋਂ ਵੀ ਅਸੀਂ ਆਜ਼ਾਦ ਹੋ ਗਏ। ਉਹਨਾਂ ਨੇ ਹੌਲੀ ਕੀ ਕੀਤਾ, ਜਿਹੜੇ ਪਹਾੜੀ ਰਾਜੇ ਸੀ ਉਹਨਾਂ ਵੱਲ ਆਪਦਾ ਰੁਝਾਨ ਬਣਾ ਲਿਆ। ਫਿਰ ਉਹੀ ਆਰਟਿਸਟ ਅੱਗੇ ਜਾ ਕੇ ਬਸੇ ਕਾਂਗੜਾ, ਬਸੌਲੀ, ਇੱਧਰ ਗਲੇਰ ਸਾਈਡ ਹੋ ਗਏ, ਜਿੰਨੇ ਵੀ ਫਿਰ ਇਹ ਆਰਟਿਸਟ ਸੀਗੇ। ਉਹੀ ਪਹਾੜੀ ਪੇਂਟਰਸ ਜਿਹੜੇ ਹੈਗੇ ਸੀ ਉਹ ਬ੍ਰਿਟਿਸ਼ਰਸ ਨੇ ਹਾਇਰ ਕਰ ਲਏ।
ਉਹ ਪੇਂਟਰਸ ਬ੍ਰਿਟਿਸ਼ਰਸ ਨੇ ਹਾਇਰ ਕਰ ਲਏ 1850 ਤੱਕ। ਫਿਰ ਕੁਝ ਪੇਂਟਰ ਕਰਮ ਸਿੰਘ ਜੋ ਪਟਿਆਲੇ ਦਾ ਰਾਜਾ ਹੈਗਾ ਸੀ, ਉਹ ਬਹੁਤ ਪਹਿਲੇ ਹੈਗਾ ਸੀ, ਉਹਦੇ ਕੋਲ ਤੇ ਕੰਮ ਕਰ ਹੀ ਰਹੇ ਸੀ। ਫਿਰ ਮਹਿੰਦਰ ਸਿੰਘ, ਨਰਿੰਦਰ ਸਿੰਘ ਉਹਨਾਂ ਦੇ ਦਰਬਾਰ ਦੇ ਵਿੱਚੋਂ ਕੰਮ ਕਰਨ ਲੱਗੇ। ਔਰ ਪਹਾੜੀ ਪੇਂਟਰ ਸੀ ਨਾਭਾ, ਪਟਿਆਲਾ ਤੇ ਹੋਰ ਫੁਲਕੀਆਂ ਸਟੇਟ ਦੇ ਹੋਰ ਛੋਟੇ ਛੋਟੇ ਜਿਹੜੇ ਸੈਂਟਰ ਹੈਗੇ ਸੀ, ਉੱਥੇ ਉਹ ਕੰਮ ਕਰ ਰਹੇ ਸੀ। ਕੁਝ ਦਿਨਾਂ ਦੇ ਲਈ ਪੰਜਾਬ ਪਲੇਨ ਦੇ ਵਿੱਚ ਕੰਪਨੀ ਸਟਾਈਲ ਆਇਆ, ਲੇਕਿਨ ਉਹਦੇ ਬਾਅਦ ਅਚਾਨਕ ਹੀ ਜਿਹੜਾ ਹੈਗਾ ਮੇਓ ਸਕੂਲ ਆਫ ਆਰਟ ਲਾਹੌਰ ਦੇ ਵਿੱਚ ਜਦੋਂ ਇਹ ਸਥਾਪਿਤ ਹੋਇਆ ਤੇ ਫਿਰ ਯੂਰੋਪੀਅਨ ਸ਼ੈਲੀ ਪਪੂਲਰ ਹੋ ਗਈ ਔਰ 1900 ਤੱਕ ਉਹੀ ਚੱਲਦੀ ਰਹੀ। ਉਸ ਤੋਂ ਬਾਅਦ ਜਿਹੜਾ ਹੈ ਫਿਊਟਲਿਸਟਿਕ ਪੈਟਰਨ ਜਿਹੜਾ ਹੈ ਵੀਕ ਹੋਣਾ ਸ਼ੁਰੂ ਹੋ ਗਿਆ ਤੇ ਆਜ਼ਾਦੀ ਦੀ ਜਿਹੜੀ ਹੈ ਜੰਗ ਹੈ ਉਹ ਹੋਰ ਤੇਜ਼ ਹੋ ਗਈ। ਜਿਹੜਾ ਹੈ 1857 ਦਾ ਸਾਨੂੰ ਪਤਾ ਹੀ ਹੈ ਜਿਹੜਾ ਗਦਰ ਹੋਇਆ ਸੀ ਉਹ ਹੋਇਆ ਸੀ। ਫਿਰ ਉਸ ਤੋਂ ਬਾਅਦ ਜਿਹੜਾ ਹੈ ਅਸੀਂ ਜ਼ਿਆਦਾ ਇੱਧਰ ਰੁੱਝ ਗਏ ਜਿਹੜਾ ਹੈ ਨਾ। ਹਾਲਾਂਕਿ ਅੰਗਰੇਜ਼ ਆਪਣਾ ਸਿੱਕਾ ਚਲਾਉਂਦੇ ਰਹੇ। ਫਿਰ ਇਹਨਾਂ ਨੇ ਮਤਲਬ ਇਹ ਦੇਖਿਆ ਸੀ ਕਿ ਜਿਹੜਾ ਪੰਜਾਬ 'ਚ ਹੈਗਾ, ਪੰਜਾਬ 'ਚ ਮਤਲਬ ਜਿਹੜਾ ਗ੍ਰਾਸ ਰੂਟ ਲੈਵਲ 'ਤੇ ਜਿਹੜਾ ਹੈ ਇੱਕ ਐਸਥੈਟਿਕ ਕੌਨਸ਼ੀਅਸਨੈਸ ਆਫ ਡਿਜ਼ਾਈਨ ਹੈਗੀ ਹੈ, ਜਿਹਦਾ ਮਤਲਬ ਉਹਨਾਂ ਨੂੰ ਅਹਿਸਾਸ ਹੋਇਆ ਫੁਲਕਾਰੀ ਦੇਖ ਕੇ, ਬਾਗ ਦੇਖ ਕੇ, ਹੈ ਨਾ, ਕੁਛ ਹੋਰ ਮਿੱਟੀ 'ਚ ਕੀਤਾ ਕੰਮ ਦੇਖ ਕੇ ਜਾਂ ਕਢਾਈ ਦੇਖ ਕੇ ਜਿਹੜਾ ਅਤੇ ਵੀ ਇਹ ਜਿਹੜੀ ਐਸਥੈਟਿਕ ਕੌਨਸ਼ੀਅਸਨੈਸ ਹੈਗੀ ਹੈ ਗ੍ਰਾਸ ਰੂਟ ਲੈਵਲ 'ਤੇ ਜਿਹੜਾ ਹੈ, ਅਤੇ ਇਹਨੂੰ ਕਿਵੇਂ ਬਚਾ ਕੇ ਜਿਹੜਾ ਹੈ ਅਤੇ ਅੱਗੇ ਤੋਰਿਆ ਜਾਵੇ ਜਿਹੜਾ ਹੈ। ਫਿਰ ਉਹਨਾਂ ਨੇ ਬਣਾਇਆ ਕਿ ਵੀ ਹਾਂ ਚਲੋ ਆਰਟ ਕਾਲਜ ਸ਼ੁਰੂ ਕਰੋ ਜਿਹੜਾ। ਅਤੇ ਤੁਹਾਨੂੰ ਸ਼ਾਇਦ ਪਤਾ ਹੋਏਗਾ ਕਿ 1875 'ਚ ਜਿਹੜਾ ਹੈਗਾ ਅਤੇ ਲਾਹੌਰ ਦੇ ਵਿੱਚ ਜਿਹੜਾ ਹੈ ਮੇਓ ਸਕੂਲ ਆਫ ਆਰਟ ਦੀ ਸਥਾਪਨਾ ਹੁੰਦੀ ਹੈ ਜਿਹੜਾ ਹੈ। ਅਤੇ ਉੱਥੇ ਇਹ ਸਾਰੇ ਹੀ ਸੀਗੇ ਮਤਲਬ ਕੋਰਸ ਜਿਹੜੇ ਹੈ, ਜਵੈਲਰੀ ਵਰਕ ਸੀਗਾ, ਆਇਰਨ ਵਰਕ ਸੀਗਾ, ਵੁੱਡ ਵਰਕ ਸੀਗਾ ਅਤੇ ਮਤਲਬ ਬਾਕੀ ਪੇਂਟਿੰਗ ਸਕਲਪਚਰ ਸੀਗੇ ਨਾਲ ਜਿਹੜਾ। ਸਕੂਲ ਡਿਵੈਲਪਮੈਂਟ ਨਾਲ ਕ੍ਰਾਂਤੀ ਆ ਗਈ ਪੂਰੀ ਪੰਜਾਬ ਵਿੱਚ। ਜਿਹੜਾ ਆਰਟ ਕਲਕੱਤੇ ਸੀਗਾ ਜਾਂ ਜਿਹੜਾ ਆਰਟ ਮਹਾਰਾਸ਼ਟਰ ਸੀਗਾ ਜਾਂ ਜਿਹੜਾ ਆਰਟ ਮਦਰਾਸ ਸੀਗਾ, ਇਹ ਸਕੂਲ ਆਫ ਆਰਟ ਖੁੱਲ੍ਹ ਚੁੱਕੇ ਸੀਗੇ। ਲੇਕਿਨ ਪੰਜਾਬ ਦਾ ਕਰਾਫਟ ਕੁਝ ਡਿਫਰੈਂਟ ਹੀ ਸੀਗਾ, ਰੰਗੀਨ ਯਾਨੀ ਇੱਕ ਡੋਮੀਨੇਟਿੰਗ ਕਰਾਫਟ ਸੀਗਾ। ਅਤੇ ਜਿੱਦਾਂ ਇਹ ਸਕੂਲ ਆਫ ਆਰਟ ਖੁੱਲ੍ਹਿਆ ਇੱਥੇ, ਪੰਜਾਬ ਦਾ ਕਲਚਰ ਇੱਕਦਮ ਫਲਰਿਸ਼ ਹੋਇਆ। ਲਾਹੌਰ ਵਿੱਚ ਆਰਟ ਕਾਲਜ ਸ਼ੁਰੂ ਹੋਣ ਦੇ ਨਾਲ ਯੂਰੋਪੀਅਨ ਅਕੈਡਮਿਕ ਆਰਟ ਨੇ ਪੰਜਾਬ ਵਿੱਚ ਆਪਣੇ ਪੈਰ ਪਸਾਰਨੇ ਸ਼ੁਰੂ ਕੀਤੇ। ਜਿੱਥੇ ਯੂਰੋਪੀਅਨ ਅਕੈਡਮਿਕ ਆਰਟ ਟੈਕਨੀਕ ਦੇ ਉੱਤੇ ਜ਼ਿਆਦਾ ਜ਼ੋਰ ਦਿੰਦੀ ਸੀ, ਉੱਥੇ ਉਸੇ ਹੀ ਵੇਲੇ ਪੰਜਾਬ ਵਿੱਚ ਚੱਲ ਰਹੀ ਚਲੰਤ ਕਲਾ ਨੂੰ ਮਿਨੀਏਚਰ ਆਰਟ ਦੀ ਕੈਟੇਗਰੀ ਵਿੱਚ ਪ੍ਰਤੱਖ ਰੂਪ ਵਿੱਚ ਰੱਖ ਕੇ ਦੇਖਿਆ ਜਾਣ ਲੱਗਿਆ ਅਤੇ ਨਾਲ-ਨਾਲ ਆਰਟ ਐਂਡ ਕਰਾਫਟ ਦਾ ਪਾੜਾ ਵੀ ਸਾਫ਼-ਸਾਫ਼ ਦਿਖਣ ਲੱਗਿਆ। ਐਕਚੁਅਲੀ ਜਦੋਂ ਸਕੂਲ ਆਫ ਆਰਟ ਸਟੈਬਲਿਸ਼ ਹੋਇਆ, ਉਸ ਟਾਈਮ ਲੌਕਵੁੱਡ ਕਿਪਲਿੰਗ ਫਾਊਂਡਰ ਪ੍ਰਿੰਸੀਪਲ ਸੀਗੇ। ਉਹਨਾਂ ਦਾ ਟਾਈਮ ਹੈ 1875 ਤੋਂ ਲੈ ਕੇ 1890 ਤੱਕ। ਅਤੇ ਉਹ ਇੱਕ ਅੱਛੇ ਸਕਲਪਟਰ ਸੀਗੇ, ਇੱਕ ਅੱਛੇ ਆਰਟਿਸਟ ਪੇਂਟਰ ਵੀ ਸੀਗੇ। ਇੱਕ ਉਹ ਡਰਾਇੰਗ ਵੀ ਕਰਦੇ ਸੀਗੇ, ਮੈਟਲ ਐਚਿੰਗ ਕਰਦੇ ਸੀਗੇ। ਕਿ ਮੈਂ ਕਿਧਰੇ ਪੜ੍ਹਿਆ ਸੀਗਾ ਕਿ ਜਿਹੜੀ ਇਹ ਜੰਗਲ ਬੁੱਕ ਫਿਲਮ ਬਣੀ ਸੀਗੀ ਮੋਗਲੀ ਬਗੀਰਾ ਵਾਲੀ, ਇਹ ਉੱਥੇ ਹੀ ਲਿਖੀ ਗਈ ਸੀਗੀ ਬਾਈ ਰੂਡਿਆਰਡ ਕਿਪਲਿੰਗ, ਲਾਹੌਰ ਆਰਟ ਕਾਲਜ। ਜਿੱਥੇ ਆਰਟ ਕਾਲਜ ਵਿੱਚ ਪੜ੍ਹੇ ਵਿਦਿਆਰਥੀ ਯੂਰੋਪੀਅਨ ਸ਼ੈਲੀ ਵੱਲ ਉਤਸ਼ਾਹਿਤ ਹੋਏ, ਉੱਥੇ ਹੀ ਪੰਜਾਬੀ ਮਿਨੀਏਚਰ ਕਲਾ ਨੂੰ ਆਪਣਾ ਰੁਖ ਉਸ ਵੇਲੇ ਦੇ ਜ਼ਗੀਰਦਾਰਾਂ ਦੀਆਂ ਹਵੇਲੀਆਂ ਵੱਲ ਕਰਨਾ ਪਿਆ। ਨਾਈਨਟੀਨ ਸੈਂਚੁਰੀ ਦੇ ਲਾਸਟ ਦਾ ਜਿਹੜਾ ਟਾਈਮ ਰਿਹਾ ਵਾ, ਉਦੋਂ ਫਿਰ ਆਰਟ ਥੋੜਾ ਹੋਣਾ ਸ਼ੁਰੂ ਹੋ ਗਿਆ ਸੀਗਾ। ਕੁਝ ਪੰਜਾਬ ਦੇ ਆਰਟਿਸਟ ਸੀਗੇ ਜਿਨ੍ਹਾਂ ਨੇ ਪਰਸਨਲ ਪ੍ਰੋਪਰਟੀਆਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਤਾ, ਕਿਉਂਕਿ ਵੱਡੇ ਤਾਂ ਉਹਨਾਂ ਨੂੰ ਆਰਟ ਮਿਲੇ ਨਹੀਂ ਕੰਮ, ਜਿੱਦਾਂ ਕੋਈ ਵੱਡੇ ਮੰਦਿਰ ਨਹੀਂ ਮਿਲੇ, ਵੱਡੇ ਗੁਰਦੁਆਰਾ ਸਾਹਿਬ ਮਸਜਿਦਾਂ ਨਹੀਂ ਮਿਲੀਆਂ, ਤਾਂ ਉਹਨਾਂ ਨੇ ਉਹ ਆਪ ਦਾ ਪ੍ਰਾਈਵੇਟ ਕੰਮ ਕਰਨੇ ਸ਼ੁਰੂ ਕਰਤੇ। 1800 ਦੇ ਆਖਰੀ ਟਾਈਮ ਦੇ ਵਿੱਚ 1880-90 ਦੇ ਕਰੀਬ ਅਸੀਂ ਲੈ ਕੇ ਚੱਲੀਏ ਤਾਂ ਉਦੋਂ ਜਿਹੜੇ ਸਾਡੇ ਕੋਲੇ ਆਰਟਿਸਟ ਦਾ ਕੰਮ ਕੰਧ ਚਿੱਤਰਾਂ ਦੇ ਰੂਪ 'ਚ ਜਾਂ ਮਨੀਏਚਰ ਪੇਂਟਿੰਗ ਦੇ ਰੂਪ 'ਚ, ਉਹ ਭਾਈ ਗਿਆਨ ਸਿੰਘ ਨਕਾਸ਼ ਉਹਨਾਂ ਦਾ ਦੇਖਣ ਨੂੰ ਮਿਲਦਾ, ਜਿਨ੍ਹਾਂ ਨੇ ਦਰਬਾਰ ਸਾਹਿਬ 'ਚ ਵੀ ਕਾਫੀ ਕੰਮ ਕੀਤਾ, ਬਾਬਾ ਅਟਲ ਰਾਏ 'ਚ ਵੀ ਕੰਮ ਕੀਤਾ, ਔਰ ਉਸ ਟਾਈਮ ਦੇ ਜਿੰਨੇ ਵੀ ਕੁਝ ਖਾਸ ਇਤਿਹਾਸਕ ਬਿਲਡਿੰਗਾਂ ਸੀਗੀਆਂ ਉਹਨਾਂ ਦੇ ਵਿੱਚ ਵੀ ਕਾਫੀ ਕੰਮ ਉਹਨਾਂ ਨੇ ਕੀਤਾ। ਇਹ ਜਿਹੜਾ ਟਾਈਮ ਉਹਨਾਂ ਦਾ ਉਹ ਰਿਕਾਰਡ ਦੇ ਮੁਤਾਬਕ 1930-35 ਤੱਕ ਵੀ ਉਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਕੰਮ ਕੀਤਾ। ਉਸ ਤੋਂ ਅੱਗੇ ਉਹਨਾਂ ਦੀ ਜਿਹੜੀ ਅਗਲੀ ਵੰਸ਼ ਸੀਗੀ, ਉਹਨਾਂ ਨੇ ਫਿਰ ਉਹ ਕੈਨਵਸ ਦਾ ਰੂਪ ਧਾਰਨ ਕੀਤਾ ਅਤੇ ਉਹ ਹੌਲੀ ਹੌਲੀ ਉਹ ਲੁਪਤ ਹੋਣੀ ਸ਼ੁਰੂ ਹੋ ਗਈ।
1900 ਦੇ ਸਟਾਰਟਿੰਗ ਤੋਂ ਲੈ ਕੇ 1930-35 ਤੱਕ ਜਿਹੜਾ 25-30 ਸਾਲ ਦਾ ਇਹ ਟਾਈਮ ਰਿਹਾ, ਉਦੋਂ ਆਰਟ ਪੂਰੀ ਜਵਾਨ ਸੀਗੀ ਜੀ ਪੰਜਾਬ ਦੇ ਵਿੱਚ। ਖਾਸ ਕਰਕੇ ਜਿੰਨੇ ਸਾਡੇ ਮੰਦਿਰ, ਮਸਜਿਦ, ਗੁਰਦੁਆਰਾ ਸਾਹਿਬ ਬਣਿਆ, ਉਹ ਇਸੇ ਟਾਈਮ ਦੇ ਵਿੱਚ ਪੂਰੇ ਡਿਵੈਲਪ ਹੋਏ ਆ। ਪੰਜਾਬ ਦੇ ਵਿੱਚ ਹਵੇਲੀਆਂ ਬਣਨੀਆਂ ਸ਼ੁਰੂ ਹੋਈਆਂ, ਗੁਰਦੁਆਰਾ ਸਾਹਿਬ ਬਣਨੇ, ਮਸਜਿਦਾਂ ਬਣਨੀਆਂ ਸ਼ੁਰੂ ਹੋਈਆਂ, ਤੇ ਉਹਦੇ 'ਚੋਂ ਸਾਨੂੰ ਉਹ ਚਿੱਤਰਕਾਰੀ ਹੈ ਜਿਹੜੀ ਉਹ ਥੋੜ੍ਹਾ ਜਿਹਾ ਮਾਡਰਨ ਟੱਚ ਦੇ, ਮਾਡਰਨ ਰੂਪ ਦੇ ਵਿੱਚ ਮਿਲਦੀ ਆ। ਪਹਿਲਾਂ ਵਾਲੀ ਜਿਹੜੀ ਕੰਧ ਚਿੱਤਰਾਂ ਤੋਂ ਥੋੜ੍ਹਾ ਜਿਹਾ ਮਾਡਰਨਾਈਜੇਸ਼ਨ ਹੋ ਗਿਆ, ਉਹਦੇ 'ਚ ਥੋੜ੍ਹਾ ਜਿਹਾ ਜਿਹੜਾ ਉਹਦਾ ਡਿਜ਼ਾਈਨਿੰਗ ਸੀ ਉਹ ਜ਼ਿਆਦਾ ਵੱਡੀ ਹੋਣੀ ਸ਼ੁਰੂ ਹੋ ਗਈ। ਫਿਰ ਹੌਲੀ ਅੱਗੇ ਆਉਂਦਾ ਦਰਬਾਰ ਸਾਹਿਬ ਦਾ ਜਿਹੜਾ ਕੰਮ ਆ ਉਹ ਤਕਰੀਬਨ 30-35 ਤੱਕ ਚੱਲਿਆ, 1930-35 ਦੇ ਕਰੀਬ। ਜਿੱਥੇ ਇੱਕ ਪਾਸੇ ਮਿਨੀਏਚਰ ਪੇਂਟਿੰਗ ਕਰਨ ਵਾਲੇ ਪੰਜਾਬੀ ਕਲਾਕਾਰ ਹਵੇਲੀਆਂ, ਮਸਜਿਦਾਂ ਅਤੇ ਗੁਰਦੁਆਰਿਆਂ ਵਿੱਚ ਆਪਣੇ ਕਲਾ ਜੌਹਰ ਦਿਖਾ ਰਹੇ ਸਨ, ਉੱਥੇ ਉਸੇ ਹੀ ਵੇਲੇ ਲਾਹੌਰ ਵਿੱਚ ਖੁੱਲ੍ਹੇ ਆਰਟ ਕਾਲਜ ਵਿੱਚ ਪੜ੍ਹਦੇ ਵਿਦਿਆਰਥੀ ਪੱਛਮੀ ਕਲਾ ਸ਼ੈਲੀਆਂ ਦਾ ਅਧਿਐਨ ਕਰ ਰਹੇ ਸਨ। ਐਕਚੁਅਲੀ ਬ੍ਰਿਟਿਸ਼ ਆਰਟਿਸਟ ਆਉਂਦੇ ਸੀਗੇ ਆਪਣੇ ਕੰਮ ਕਰਦੇ। ਰਾਣੀ ਵਿਕਟੋਰੀਆ ਜਦੋਂ ਉਹਨਾਂ ਦਾ ਬੜਾ ਪਿਆਰ ਸੀ ਸਕੂਲ ਦੇ ਫਾੜ ਨਾਲ, ਜੋ ਆਉਂਦੇ ਸੀ ਨਾਲ ਉਹਨਾਂ ਦੇ ਰੋਬਰਟ ਸਿਫੋਡਾ ਜਾਂ ਪੇਂਟਰ, 2-3 ਪੇਂਟਰ ਨਾਲ ਆਉਂਦੇ ਸੀਗੇ। ਉਸ ਟਾਈਮ ਜੋ ਰਾਣੀ ਕਹਿੰਦੀ ਸੀਗੀ ਮੇਰੇ ਲਈ ਇਹ ਪੇਂਟ ਕਰੋ, ਉਹ ਕਰੋ, ਤੇ ਉਹਨਾਂ ਨੇ ਪੇਂਟ ਕਰਨਾ। ਰੋਬਰਟ ਸਿਫੋਡਾ ਨੇ ਕਾਫੀ ਕੰਮ ਕੀਤਾ, ਉਹਨਾਂ ਨੇ ਪੰਜਾਬ ਦੇ ਪੋਰਟਰੇਟ ਪੇਂਟ ਕੀਤੇ ਨੇ, ਜੋ ਕਿ ਪੰਜਾਬ ਦਾ ਕਲਚਰ ਸੀਗੇ। ਇਹਦੇ 'ਚ ਉਹਨਾਂ ਨੇ ਬਾਈ ਰਾਮ ਸਿੰਘ ਦਾ ਵੀ ਪੋਰਟਰੇਟ ਪੇਂਟ ਕੀਤਾ, ਮਾਸਟਰ ਸੁੰਦਰ ਸਿੰਘ ਮੇਰੇ ਦਾਦਾ ਜੀ ਸੀ, ਉਹਨਾਂ ਦਾ ਪੋਰਟਰੇਟ ਪੇਂਟ ਕੀਤਾ, ਜਿਹੜਾ ਕਿ ਇਸ ਟਾਈਮ ਰਾਇਲ ਕਲੈਕਸ਼ਨ 'ਚ ਹੈ। ਜਿਹੜੇ ਲੈਜੈਂਡਰੀ ਉਸ ਟਾਈਮ ਦੇ ਉਹ ਉਸਤਾਦ ਸੀ ਜਿਹੜੇ, ਉਹਨਾਂ ਵਿੱਚ ਮੀਰਾ ਬਖਸ਼, ਸ਼ੇਰ ਮੁਹੰਮਦ, ਮੀਆਂ ਮੁਹੰਮਦ ਸੈਨ, ਗੁਲਾਮ ਨਬੀ ਮਲਿਕ, ਮੀਆਂ ਅਬਦੁਲ रहमान, ख्वाजी मोहम्मद, उस्ताद अल्लाह रखा, मोहम्मद हुसैन कौदरी, मोहम्मद अली, उस्ताद मोहम्मद भट्ट, ये उस्ताद ਸੀਗੇ ਜਿਹੜੇ। ਤੇ ਉਸ ਟਾਈਮ 2 ਤਰ੍ਹਾਂ ਦੀ ਕਲਾਸਾਂ ਹੁੰਦੀਆਂ ਸੀਗੀਆਂ, ਯਾਨੀ ਲਰਨਿੰਗ ਦੀਆਂ। ਪੇਪਰ ਨਹੀਂ ਦਿੰਦੇ ਸੀ ਬੱਚਿਆਂ ਨੂੰ ਜਦ ਤੱਕ ਕਿ ਬੱਚੇ ਸਕਿੱਲ ਨਹੀਂ ਆ ਜਾਂਦੀਆਂ। ਹਰ ਕਲਾਸ ਦੇ ਦੁਆਰਾਂ ਤੇ ਬੋਰਡ ਬਣੇ ਸੀ, ਬਲੈਕ ਬੋਰਡ ਬਣੇ ਸੀ, ਤੇ ਚੌਕ ਅਵੇਲੇਬਲ ਸੀਗੇ ਕਿ ਆਪਣੀ ਸਕਿੱਲ ਜਿਹੜੀਆਂ ਡਿਵੈਲਪ ਕਰਦੇ ਸੀਗੇ ਬਲੈਕ ਬੋਰਡ ਤੇ। ਜਦੋਂ ਦੇਖਦੇ ਸੀ ਕਿ ਬੱਚਾ ਹੁਣ ਬੜਾ ਆਪਣੇ ਕਰਾਫਟ, ਆਪਣੀ ਸਕਿੱਲ ਵਿੱਚ ਕਾਫੀ ਟ੍ਰੇਨਡ ਹੋ ਗਿਆ, ਹੁਣ ਇਹਨੂੰ ਪੇਪਰ ਦੇ ਦੇਣਾ ਚਾਹੀਦਾ। ਕਪੂਰ ਸਿੰਘ ਸੀਗੇ ਸਾਡੇ ਆਰਟਿਸਟ ਜਿਹੜੇ ਹੈਗੇ ਪੰਜਾਬ 'ਚ, ਪਹਿਲਾ ਉਹ ਬੰਦਾ ਸੀ ਜਿਹਨੇ ਆਇਲ ਪੇਂਟਿੰਗ ਸ਼ੁਰੂ ਕੀਤੀ ਹੈ। ਔਰ ਦੋਸਤ ਮੁਹੰਮਦ ਖਾਨ ਦਾ ਪੋਰਟਰੇਟ ਹੈ ਜਿਹੜਾ ਵਿਕਟੋਰੀਆ ਮੈਮੋਰੀਅਲ ਹਾਲ ਕਲਕੱਤੇ 'ਚ ਲੱਗਿਆ ਹੋਇਆ, ਜਿਹੜਾ ਗੁਲਾਮੀ 'ਚ ਆ ਗਏ, ਗੁਲਾਮੀ ਤੋਂ ਬਾਅਦ ਆਜ਼ਾਦੀ 'ਚ ਆ ਗਏ। ਜਦ ਤੱਕ ਸਾਰਾ ਮਤਲਬ ਇੰਡਸਟਰੀਅਲ ਰੈਵੋਲੂਸ਼ਨ ਨੇ ਬੰਦੇ ਦਾ ਟੈਂਪਰਾਮੈਂਟ ਹੀ ਚੇਂਜ ਕਰਤਾ, ਜਿਹੜਾ ਲੋਕਾਂ ਕੋਲ ਪੈਸਾ ਆ ਗਿਆ ਤੇ ਫਿਰ ਉਹਨਾਂ ਦਾ ਇੰਟਰਸਟ ਵੀ ਵੇਰੀਡ ਹੋ ਗਏ। ਉਹ ਸਾਰਾ ਮਤਲਬ ਜਿਹੜਾ ਹੈ ਇੰਡਸਟਰੀਲਾਈਜੇਸ਼ਨ ਤੋਂ ਬਾਅਦ ਇੱਕ ਜਿਹੜਾ ਵਿਜ਼ਨ ਚੇਂਜ ਹੋਇਆ। ਫਿਰ ਦੂਸਰਾ ਇਹ ਵੀ ਸੀਗਾ, ਜਿਸ ਤਰ੍ਹਾਂ ਇੱਥੇ ਫਿਊਡਲਿਸਟਿਕ ਪੈਟਰਨ ਕੋਲੈਪਸ ਹੋਇਆ, ਇਸ ਤਰ੍ਹਾਂ ਹੀ ਮਤਲਬ ਉੱਥੇ ਬਹੁਤ ਸਟਰੋਂਗ ਸੀਗਾ ਅਕੈਡਮਿਕ ਸਿਸਟਮ ਜਿਹੜਾ ਹੈ। ਤਾਂ ਆਰਟਿਸਟ ਪੇਂਟਿੰਗ ਦਿੰਦੇ, ਰਿਜੈਕਟ ਹੁੰਦੇ, ਇਹ ਹੁੰਦਾ ਸੀ। ਉਹਨਾਂ ਨੇ ਫਿਰ ਕਿਹਾ ਕਿ ਵੀ ਉਹ ਸਾਨੂੰ ਰਿਜੈਕਟ ਕਰਦੇ ਹਾਂ, ਅਸੀਂ ਕਿਉਂ ਇਹਨੇ ਸਾਰੇ ਸਿਸਟਮ ਨੂੰ ਰਿਜੈਕਟ ਕਰਕੇ ਅਸੀਂ ਆਪਣੀਆਂ ਲੀਹਾਂ 'ਤੇ ਚੱਲੀਏ। ਜਿਹੜਾ 1860 'ਚ ਇੰਡਸਟਰੀਅਲ ਪੋਸਟ ਇੰਡਸਟਰੀਅਲ ਰੈਵੋਲੂਸ਼ਨ ਜਿਹੜਾ ਹੈਗਾ, ਮਤਲਬ ਕਲਾ ਦੇ ਵਿੱਚ ਇੱਕ ਕ੍ਰਾਂਤੀਕਾਰੀ ਤਬਦੀਲੀਆਂ ਆਈਆਂ ਸੀ ਜਿਹੜੀਆਂ, ਅਤੇ ਉਹਦੀ ਜਿਹੜੀ ਗੂੰਜ ਹੈ ਉਹ ਤਕਰੀਬਨ ਉਸ ਵਕਤ ਸਾਰੇ ਦੁਨੀਆ 'ਚ ਗੂੰਜ ਰਹੀ ਸੀ ਜਿਹੜਾ ਹੈ। ਸੋ ਇਹਨਾਂ ਆਰਟਿਸਟਾਂ 'ਤੇ ਵੀ ਉਹਨਾਂ ਦਾ ਪ੍ਰਭਾਵ ਹੋਇਆ ਜਿਹੜਾ ਹੈ ਨਾ, ਜਿਹਦੇ 'ਚ ਜਿਵੇਂ ਅਮਰਤਾ ਸ਼ੇਰਗਿੱਲ ਹੈ, ਉੱਥੋਂ ਪੜ੍ਹ ਕੇ ਆਈ ਸੀ, ਹੈ ਨਾ, ਰਾਇਲ ਪੇਂਟਿੰਗ ਉਹਨੇ ਸ਼ੁਰੂ ਕੀਤੀ ਸੀ ਜਿਹੜਾ ਹੈ। ਇਸ ਤੋਂ ਪਹਿਲਾਂ ਜਿਹੜੇ ਬੰਗਾਲ ਸਕੂਲ ਆਫ ਆਰਟ ਸੀ, ਉਹ ਬੰਗਾਲ ਸਕੂਲ ਆਫ ਆਰਟ ਦਾ ਜਿਹੜਾ ਹੈ ਉਹ ਤਾਂ ਮਤਲਬ ਉਹਨਾਂ ਦੇ ਜਿਹੜੇ ਥੀਮ ਸੀਗੇ ਉਹੀ ਸੀਗੇ, ਜਾਂ ਕੋਈ ਪਸ਼ੂ ਪੰਛੀ ਹੋ ਗਏ, ਰਾਜੇ ਮਹਾਰਾਜੇ ਹੋ ਗਏ, ਹੈ ਨਾ, ਅਤੇ ਜਾਂ ਫਿਰ ਮਤਲਬ ਆਮ ਲਾਈਫ 'ਚ ਜਿਹੜਾ ਦੁੱਖ ਔਰ ਸੁੱਖ ਨਜ਼ਰ ਆਉਂਦਾ ਅਤੇ ਉਸ ਤਰ੍ਹਾਂ ਦਾ ਹੋ ਗਿਆ ਜਿਹੜਾ ਹੈ। ਲੇਕਿਨ ਅਮਰਤਾ ਸ਼ੇਰਗਿੱਲ ਨੇ ਆ ਕੇ ਜਿਹੜਾ ਹੈ, ਤੁਸੀਂ ਜੇ ਅਗਰ ਕਹਿ ਲਓ ਤਾਂ ਕਲਾ ਨੂੰ ਜਿਹੜਾ ਹੈਗਾ ਮਤਲਬ ਆਮ ਆਦਮੀ ਨਾਲ ਜੋੜਿਆ ਉਹਨੇ। ਤਾਂ ਅਸੀਂ ਰਾਜੇ ਮਹਾਰਾਜਿਆਂ ਦੀ ਜਿਹੜੀ ਸਰਪ੍ਰਸਤੀ 'ਚ ਕੰਮ ਕਰਦੇ ਰਹੇ ਹਾਂ, ਉਹ ਸਰਪ੍ਰਸਤੀ ਜਿਹੜੀ ਹੈ ਆ ਕੇ ਅਮਰਤਾ ਸ਼ੇਰਗਿੱਲ ਨਾਲ ਖਤਮ ਹੋ ਜਾਂਦੀ ਹੈ। 1913 'ਚ ਪੈਦਾ ਹੋਈ ਉਹ, 1941 'ਚ ਉਹਦਾ ਦੇਹਾਂਤ ਹੋ ਗਿਆ ਜਿਹੜਾ। ਉਹ ਇੱਕ ਇਹੋ ਜਿਹੀ ਮਤਲਬ ਆਰਟਿਸਟ ਸੀਗੀ, ਪੰਜਾਬੀ ਆਰਟਿਸਟ ਸੀਗੀ, ਹੈ ਨਾ, ਜਿਹਨੂੰ ਅਸੀਂ ਮਤਲਬ ਕਹਿ ਸਕਦੇ ਹਾਂ ਕਿ ਬਈ ਆਧੁਨਿਕ ਕਲਾ ਦੀਆਂ ਜੜ੍ਹਾਂ ਲਾਉਣ ਵਾਲੀ ਜਿਹੜੀ ਹੈਗੀ ਆ, ਉਹ ਇੱਕ ਕਲਾਕਾਰ ਸੀ। ਉਹਦੀ ਸਾਰੀ ਐਜੂਕੇਸ਼ਨ ਪੈਰਿਸ 'ਚ ਹੋਈ ਸੀ, ਹੈ ਨਾ, ਅਤੇ ਜਦੋਂ ਹਿੰਦੁਸਤਾਨ ਆਈ
ਤੇ ਉਹਨੇ ਮਤਲਬ ਇੰਡੀਅਨ ਆਰਟ ਦੇਖਿਆ ਜਿਹੜਾ ਹੈ, ਤੇ ਉਹਨੂੰ ਇਹ ਅਹਿਸਾਸ ਹੋ ਗਿਆ ਸੀ ਕਿ ਬਈ ਜੇ ਮੈਂ ਕਲਾਕਾਰ ਬਣ ਸਕਦੀ ਹਾਂ ਤੇ ਮੈਂ ਪੰਜਾਬ 'ਚ ਹੀ ਰਹਿ ਕੇ ਬਣ ਸਕਦੀ ਹਾਂ ਜਿਹੜਾ ਹੈ। ਕਿਉਂਕਿ ਉਹਨੇ ਮਤਲਬ ਇੱਕ ਜਗ੍ਹਾ ਕਿਹਾ ਵੀ ਹੈ, ਮਤਲਬ ਯੂਰਪ ਜਿਹੜਾ ਹੈਗਾ ਉਹ ਪਿਕਾਸੋ ਤੇ ਮਾਤਿਸ ਇਹਨਾਂ ਦਾ ਹੈਗਾ, ਤੇ ਪੰਜਾਬ ਜਿਹੜਾ ਹੈ ਇਹ ਮੇਰਾ ਹੈਗਾ ਜਿਹੜਾ। ਇਹ ਸਾਨੂੰ ਬੜੇ ਮਾਣ ਦੀ ਗੱਲ ਹੈ ਕਿ ਵੀ ਇਹ ਜਿਹੜੀ ਸੰਵੇਦਨਸ਼ੀਲਤਾ ਜਿਹੜੀ ਹੈ ਇੱਕ ਪੰਜਾਬੀ ਆਰਟਿਸਟ ਦੇ ਥਰੂ ਆਈ। ਇਹ ਉਸ ਵਕਤ ਲਾਹੌਰ 'ਚ ਜਿਹੜੇ ਕਲਾਕਾਰ ਸੀਗੇ ਹੈ ਨਾ, ਜਿਹਦਾ ਇੱਕ ਹਿੱਸਾ ਹੈ ਅੰਮ੍ਰਿਤਾ ਸ਼ੇਰਗਿੱਲ ਵੀ ਸੀਗੀ, ਤੇ ਉਹ ਜਿਹੜੇ ਕਲਾਕਾਰ ਸੀਗੇ ਉਹਨਾਂ 'ਚ ਮਤਲਬ ਮੈਂ ਤੁਹਾਨੂੰ ਨਾਂ ਦੱਸਦਾ ਕਿ ਜਿਵੇਂ ਇੱਕ ਤਾਂ ਹੋ ਗਈ ਅੰਮ੍ਰਿਤਾ ਸ਼ੇਰਗਿੱਲ ਹੋ ਗਈ, ਇੱਕ ਉੱਥੇ ਰੂਪ ਕ੍ਰਿਸ਼ਨ ਹੁੰਦਾ ਸੀ, ਫਿਰ ਉਹਦੀ ਇੱਕ ਬ੍ਰਿਟਿਸ਼ ਵਾਈਫ ਹੁੰਦੀ ਸੀ ਮੈਰੀ ਰੂਪ ਕ੍ਰਿਸ਼ਨ ਹੁੰਦੀ ਸੀ, ਫਿਰ ਉੱਥੇ ਮਤਲਬ SL ਪ੍ਰਾਸ਼ਰ ਹੁੰਦੇ ਸੀ ਜਿਹੜਾ ਹੈ, ਤੇ ਉਸ ਤੋਂ ਬਾਅਦ ਜਿਹੜਾ ਹੈ ਧਨਰਾਜ ਭਗਤ ਹੁੰਦੇ ਸੀ। ਤੇ ਇਹ ਸਾਰੇ ਕਲਾਕਾਰ ਉਸ ਵਕਤ ਪ੍ਰਾਣਨਾਥ ਮਾਘੋ ਸੀਗੇ ਜਿਹੜਾ ਹੈ, ਨਹੀਂ ਹਰਕ੍ਰਿਸ਼ਨ ਲਾਲ ਸੀਗੇ, ਅਮਰਨਾਥ ਸਹਿਗਲ ਸੀਗਾ, ਜਸਵੰਤ ਸਿੰਘ ਸੀਗਾ, ਇਹ ਸਾਰੇ ਹੈ ਨਾ। ਹੁਣ ਜਿੱਥੇ ਤੱਕ ਇਹਨਾਂ ਦਾ ਵਿਸ਼ਾ ਵਸਤੂ ਦਾ ਸੀਗਾ ਜਿਹੜਾ ਹੈ ਵੀ ਉਹ ਤਕਰੀਬਨ ਪੈਸਟੋਰਲ ਸੀਨਸ ਪੇਂਟ ਕਰਦੇ ਸੀ, ਵੀ ਲੈਂਡਸਕੇਪ ਪੇਂਟ ਕਰ ਲਈ ਜਾਂ ਫਿਰ ਜਿਹੜੀ ਡੇ ਟੂ ਡੇ ਲਾਈਫ ਹੈ ਉਹ ਪੇਂਟ ਕਰ ਲਈ ਜਿਹੜਾ ਹੈ। ਮਤਲਬ ਹਾਜੀ ਸਾਹਿਬ ਬਹੁਤ ਮਸ਼ਹੂਰ ਸੀ ਉੱਥੇ, ਇੱਕ ਅੱਲਾ ਬਖਸ਼ ਬਹੁਤ ਮਸ਼ਹੂਰ ਸੀ, ਹਾਲਾਂਕਿ ਅੱਲਾ ਬਖਸ਼ ਨੇ ਮਤਲਬ ਰਾਧਾ ਕ੍ਰਿਸ਼ਨ ਤੇ ਬਹੁਤ ਪੇਂਟਿੰਗਸ ਬਣਾਈਆਂ। ਇਸ ਤਰ੍ਹਾਂ ਹੀ ਜਿਹੜਾ ਹੈ ਜਿਹਦੀ ਮੈਂ ਸੋਚਦਾ ਕਿ ਬਹੁਤ ਬੜੀ ਕੰਟਰੀਬਿਊਸ਼ਨ ਹੈਗੀ ਹੈ ਉਹ ਹੈਗੇ ਆਪਣੇ SG ਠਾਕੁਰ ਸਿੰਘ। ਕਿਉਂਕਿ SG ਠਾਕੁਰ ਸਿੰਘ ਜਿਹੜਾ ਹੈਗਾ ਉਹਨਾਂ ਨੇ ਵੈਸੇ ਤਾਂ ਅਲੱਗ-ਅਲੱਗ ਸਟੇਟਾਂ 'ਚ ਕੰਮ ਕੀਤਾ ਹੈ, ਰਾਜੇ ਮਹਾਰਾਜਿਆਂ ਦੀ ਉਸ 'ਚ ਸਰਪ੍ਰਸਤੀ ਜਿਹੜਾ ਹੈ, ਪਰ 1928 'ਚ ਆ ਕੇ ਉਹਨਾਂ ਨੇ ਅੰਮ੍ਰਿਤਸਰ 'ਚ ਇੰਡੀਅਨ ਅਕੈਡਮੀ ਆਫ ਫਾਈਨ ਆਰਟ ਦੀ ਜਿਹੜੀ ਇੱਕ ਸਥਾਪਨਾ ਕੀਤੀ। ਤੇ ਉਹ ਸਥਾਪਨਾ ਦੇ ਕਰਨ ਦੇ ਨਾਲ ਜਿਹੜਾ ਹੈ ਉਹਨਾਂ ਦੇ ਨਾਲ ਮਾਸਟਰ ਗੁਰਦਿੱਤ ਸਿੰਘ ਵੀ ਸੀਗੇ, ਗੁਰਬਚਨ ਸਿੰਘ ਵੀ ਸੀਗੇ, ਇਸ ਤਰ੍ਹਾਂ ਹੋਰ ਵੀ ਕਈ ਕਲਾਕਾਰ ਸੀਗੇ, ਠੀਕ ਹੈ। ਤੇ ਉਹਦੇ 'ਚ ਜਿਹੜਾ ਉਹਨਾਂ ਨੇ ਬਹੁਤ ਅਹਿਮ ਕੰਮ ਕੀਤਾ, ਉਹਨਾਂ ਨੇ ਇੱਕ ਆਲ ਇੰਡੀਆ ਲੈਵਲ ਤੇ ਐਨੂਅਲ ਐਗਜ਼ੀਬਿਸ਼ਨ ਸ਼ੁਰੂ ਕੀਤੀ ਜਿਹੜੀ ਅੱਜ ਤੱਕ ਚੱਲ ਰਹੀ ਹੈ ਜਿਹੜਾ। ਤੇ ਉਸ ਨਾਲ ਇਹ ਕੀ ਹੁੰਦਾ ਸੀ ਕਿ ਪੰਜਾਬ ਦੇ ਆਰਟਿਸਟ ਜਿਹੜਾ ਹੈਗਾ ਆਪਣੀ ਕਲਾ ਨੂੰ ਬਾਕੀ ਦੇਸ਼ ਹੋ ਰਹੀ ਕਲਾ ਦੇ ਸੰਦਰਭ ਵਿੱਚ ਦੇਖ ਸਕਦੇ ਸੀ ਜਿਹੜਾ। ਸੋ ਇਹ ਇੱਕ ਮੈਂ ਸੋਚਦਾ ਕਿ ਬਹੁਤ ਵੱਡੀ ਮਤਲਬ ਇਹ ਪ੍ਰਾਪਤੀ ਹੈਗੀ ਔਰ ਇਤਿਹਾਸਕ ਪ੍ਰਾਪਤੀ ਹੈਗੀ ਹੈ ਜਿਹੜੀ। ਚੁਗਤਾਈ ਸਾਹਿਬ ਸੀਗੇ ਜਿਹੜੇ ਕਿ ਬਹੁਤ ਅੱਛਾ ਵਾਟਰ ਕਲਰ ਕਰਦੇ ਸੀਗੇ। ਅੱਲਾ ਰੱਖਾ ਸੀਗੇ ਜਿਹੜੇ ਡਰਾਇੰਗ 'ਚ ਬੜੇ ਐਕਸਪਰਟ ਸੀਗੇ। ਇੱਦਾਂ ਦੇ ਉਸਤਾਦ ਉਹਨਾਂ ਨੇ ਯਾਨੀ ਕਿ ਲੱਭ ਕੇ ਉਹਨਾਂ ਨੂੰ ਸਕੂਲ 'ਚੋਂ ਲੈ ਕੇ ਆਏ। ਕੁਛ ਪੇਂਟਰ ਐਸੇ ਸੀਗੇ ਜਿਸ ਤਰ੍ਹਾਂ ਮੈਂ ਕਹਾਂ ਕ੍ਰਿਸ਼ਨ ਖੰਨਾ ਜੀ ਸੀ ਜਾਂ ਬ੍ਰਾਨ ਮਾਗੋ ਸੀ ਜਾਂ ਸਟੀਜ ਗੁਜਰਾਲ ਸੀ ਸੀਗੇ। ਇਸ ਟਾਈਮ ਫਲੋਰਿਸ਼ ਪੇਂਟਰ ਸੀਗੇ ਪੰਜਾਬ ਦੇ। ਅਮ੍ਰਿਤਾ ਸ਼ੇਗਲ ਵੀ ਉੱਥੇ ਆ ਕੇ ਮੋਸਟਲੀ ਠਹਿਰ ਕਰਦੇ ਸੀਗੇ। ਉਹਦਾ ਆਪਣਾ ਘਰ ਵੀ ਸੀਗਾ, ਲੇਕਿਨ ਸਕੂਲ ਆਫ ਆਰਟ ਡਗਲੂ ਆਉਂਦੀ ਸੀਗੀ। ਐਕਚੁਅਲੀ ਇੱਕ ਨਾ ਇਹ ਉਸ ਟਾਈਮ ਆਰਟ ਸਕੂਲ ਇੱਕ ਕਲਚਰ ਸੈਂਟਰ ਬਣ ਗਿਆ ਸੀਗਾ, ਇੱਕ ਐਡਾ ਯਾਨੀ ਕਲਾ ਘਰਾਣਾ ਬਣ ਚੁੱਕਾ ਸੀਗਾ ਜਿਸ 'ਚ ਕੋਈ ਮਨਾਹੀ ਨਹੀਂ ਸੀ ਕਿਸੇ ਨੂੰ ਵੀ। ਅਮ੍ਰਿਤਾ ਸ਼ੇਗਲ ਵੀ ਆਈ ਤੇ ਉੱਥੇ ਉਹਨੇ ਆ ਕੇ ਆਪਣਾ ਕਈ ਦਿਨ ਉੱਥੇ ਵੀ ਰਹਿੰਦੀ ਸੀਗੀ ਤੇ ਬੱਚਿਆਂ ਨੂੰ ਵੀ ਸਿਖਾਉਣਾ, ਆਪ ਵੀ ਕੰਮ ਕਰਨਾ। ਕਈ ਵੈਸਟਰਨ ਆਰਟਿਸਟ ਵੀ ਆਉਂਦੇ ਸੀਗੇ, ਬਾਹਰੋਂ ਆਉਂਦੇ ਸੀ ਜਿਹੜੇ, ਉਹ ਵੀ ਉੱਥੇ ਆ ਕੇ ਕੰਮ ਕਰਦੇ ਸੀਗੇ। ਈਵਨ ਅਮ੍ਰਿਤਾ ਪ੍ਰੀਤਮ ਜਿਹੜੀ ਰਾਈਟਰ ਹੈ ਜਿਹੜੀ ਉਹ ਵੀ ਉੱਥੇ ਜਾਂਦੀ ਸੀਗੀ। ਸੁਰਿੰਦਰ ਕੌਰ ਜਿਹੜੀ ਸਿੰਗਰ ਹੈ ਉਹ ਵੀ ਉੱਥੇ ਜਾਂਦੇ ਸੀਗੇ। ਇੱਕ ਆਰਟ ਦਾ, ਮਿਊਜ਼ਿਕ ਦਾ, ਵਿਜ਼ੂਅਲ ਦਾ, ਪਰਫਾਰਮਿੰਗ ਆਰਟ ਦਾ ਇੱਕ ਸੈਂਟਰ ਬਣ ਗਿਆ ਸੀਗਾ। ਇਸੇ ਹੀ ਦੌਰ ਵਿੱਚ ਯੂਰਪ ਦੇ ਕਲਾਕਾਰ ਬਹੁਤ ਸਾਰੇ ਗਰੁੱਪ ਬਣਾ ਕੇ ਅਲੱਗ-ਅਲੱਗ ਵਿਧਾਵਾਂ ਦੇ ਵਿੱਚ ਕਲਾ ਕਰ ਰਹੇ ਸਨ। ਪੱਛਮੀ ਕਲਾਕਾਰਾਂ ਦੀ ਤਰਜ਼ ਤੇ ਉਹਨਾਂ ਦਿਨਾਂ ਵਿੱਚ ਲਾਹੌਰ ਆਰਟ ਕਾਲਜ ਦੇ ਨਾਲ ਸੰਬੰਧ ਰੱਖਦੇ ਅਤੇ ਲਾਹੌਰ ਵਿੱਚ ਰਹਿੰਦੇ ਹੋਰ ਕਲਾਕਾਰਾਂ ਨੇ ਮਿਲ ਕੇ ਇੱਕ ਗਰੁੱਪ ਬਣਾਇਆ ਜਿਸ ਵਿੱਚ ਉਹ ਪੰਜਾਬੀ ਕਲਾ ਦੇ ਭਵਿੱਖ ਬਾਰੇ ਚਰਚਾ ਕਰਿਆ ਕਰਦੇ ਸਨ। ਇੱਕ ਸੀਗਾ ਰੇਨੇਸਾਂਸ ਕਰਕੇ ਸੀਗਾ, ਰੇਨੇਸਾਂਸ ਕਲੱਬ ਬਣਾਇਆ ਸੀ, ਜੋ ਗਰੁੱਪ ਬਣਾਇਆ ਜਿਹਦੇ ਇਹ BC ਸਾਨਿਆਲ ਸੀਗੇ, ਧਨਰਾਜ ਭਗਤ ਹੋ ਗਿਆ, ਅਮਰਨਾਥ ਸਹਿਗਲ ਹੋ ਗਿਆ, ਹਰਕ੍ਰਿਸ਼ਨ ਲਾਲ ਹੋ ਗਿਆ, ਪ੍ਰਾਣਨਾਥ ਮਾਘੋ ਹੋ ਗਿਆ। ਸੋ ਇਸ ਤਰ੍ਹਾਂ ਦਾ ਸੀ ਕਿ ਇਹ ਮਿਲਦੇ ਸੀ। ਰੂਪ ਕ੍ਰਿਸ਼ਨ ਉੱਥੇ ਉਹਨਾਂ ਦੀ ਮਤਲਬ ਕਿਤਾਬਾਂ ਦੀ ਦੁਕਾਨ ਸੀਗੀ ਅਨਾਰਕਲੀ ਬਾਜ਼ਾਰ ਲਾਹੌਰ 'ਚ ਜਿਹੜਾ, ਅਤੇ ਉੱਥੇ ਬੈਠ ਕੇ ਇਹ ਸਾਰੇ ਮਤਲਬ ਗੱਲਾਂ ਕਰਦੇ ਸੀ। ਉਹਦੇ 'ਚ ਆਰਟ ਕ੍ਰਿਟਿਕ ਵੀ ਸੀਗੇ, ਜਿਵੇਂ HL ਪ੍ਰਾਸ਼ਾ ਉਦੋਂ ਇੱਕ ਆਰਟ ਕ੍ਰਿਟਿਕ ਹੁੰਦੇ ਸੀ, ਉਹ ਵੀ ਬੈਠਦੇ ਸੀ ਜਿਹੜਾ ਹੈ। ਸੋ ਉਦੋਂ ਇਹ ਸਾਰੀ ਚਰਚਾ ਹੁੰਦੀ ਸੀ ਕਿ ਵੀ ਜਿਹੜਾ ਹੈ ਮਤਲਬ ਕਲਾ ਜਿਹੜੀ ਹੈ ਇਹਦੀ ਰੂਪ ਕੀ ਹੋਣਾ ਚਾਹੀਦਾ, ਦਿਸ਼ਾ ਕੀ ਹੋਣੀ ਚਾਹੀਦੀ ਹੈ ਜਿਹੜਾ ਹੈ, ਔਰ ਵਿਸ਼ਾ ਵਸਤੂ ਕੀ ਹੋਣਾ ਚਾਹੀਦਾ ਜਿਹੜਾ ਹੈ। ਮੀਆਂ ਮੁਹੰਮਦ ਸੈਨ ਤੇ ਇਹਨਾਂ ਦਾ ਆਰਟ ਦੇ ਨਾਲ, ਕੈਲੀਗ੍ਰਾਫੀ ਨਾਲ ਵਿੱਚ ਬੜੇ ਸਕਿਲਡ ਸੀਗੇ। ਤੇ ਇਹਨਾਂ ਦਾ
ਸੀਗਾ ਕਿ ਜਿਹੜੀ ornamentation ਜਿਹੜੀ ਹੁੰਦੀ ਹੈ, ਕੁਰਾਨ ਛਪਦੀ ਹੈ ਤਾਂ ਉਹਦੀ ornamentation ਹੁੰਦੀ ਹੈ, ਤੇ ਇਹਨਾਂ ਨੇ ਮੋਰ ਪੰਜਾਬ ਦਾ ਕਲਚਰ ਹੀ ਪੇਂਟ ਕੀਤਾ ਹੈ, ਪੰਜਾਬ ਦਾ ਰੂਰਲ ਆਰਟ ਪੇਂਟ ਕੀਤਾ ਇਹਨਾਂ ਨੇ। ਤੇ ਇਹਨਾਂ ਦੇ ਨਾਂ ਤੇ ਸਟੈਂਪਸ ਵੀ ਬਣੀਆਂ। 1947 ਚ ਗੁਲਾਮ ਨਬੀ ਮਲਿਕ ਸਾਹਿਬ ਨੂੰ ਬਣਾਇਆ ਪ੍ਰਿੰਸੀਪਲ, ਤੇ ਉਸ ਟਾਈਮ ਹੀ ਦੇਸ਼ ਦਾ ਬਟਵਾਰਾ ਹੋ ਗਿਆ। ਮੋਸਟ ਅਨਫੋਰਚੂਨੇਟ ਜਿਹੜੀ ਘਟਨਾ ਜਿਹੜੀ ਹੋਈ ਉਹ ਇਹ ਪਾਰਟੀਸ਼ਨ ਦੀ ਹੋਈ। ਉਸਨੇ ਮਤਲਬ ਇੰਨਾ ਹਾਲਾਤ ਆ ਪੰਜਾਬ ਨੂੰ ਜਿਹੜਾ ਹੈਗਾ, ਤੇ ਲੋਕਾਂ ਨੂੰ ਜਿਹੜਾ ਹੈ ਜਾਨ ਦੀ ਪੈ ਗਈ ਜਿਹੜਾ ਹੈ, ਤੇ ਕਲਾ ਤਾਂ ਬਾਅਦ ਦੀ ਗੱਲ ਹੈ ਜਿਹੜਾ। ਤੇ ਜਦੋਂ ਇਹਨਾਂ ਨੂੰ ਮਤਲਬ ਆਪਣਾ ਘਰ-ਬਾਰ ਛੱਡ ਕੇ ਜਿਹੜਾ ਹੈ ਹਿੰਦੁਸਤਾਨ 'ਚ ਆਉਣਾ ਪਿਆ, ਕਿਉਂਕਿ ਹਿੰਦੂ ਤੇ ਸਿੱਖ ਇੱਧਰ ਆ ਗਏ, ਮੁਸਲਮਾਨ ਉੱਧਰ ਰਹਿ ਗਏ ਜਿਹੜਾ ਹੈ, ਤੇ ਫਿਰ ਆ ਕੇ ਜਿਹੜੀ ਉਹ ਇੱਕ ਮਤਲਬ ਉਹਨਾਂ ਨੂੰ ਹੋਇਆ ਸੀ ਕਿ ਮਤਲਬ ਦੁੱਖ ਹੋਇਆ ਸੀ ਕਿ ਵੀ ਆਪਣੀ ਧਰਤੀ ਜਿਹੜੀ ਹੈ ਛੱਡ ਕੇ ਜਾਣਾ, ਜਿੱਥੇ ਉਹ ਸਾਰੇ ਜੰਮੇ ਪਲੇ ਪੜ੍ਹੇ ਜਿਹੜਾ ਹੈਗਾ, ਤੇ ਉਸ ਦੀ ਜਿਹੜਾ ਘਾਟ ਨੂੰ ਜਿਹੜਾ ਹੈ ਇਹਨਾਂ ਨੇ ਫਿਰ ਆਪਣੀ ਚਿੱਤਰਕਲਾ ਨਾਲ ਜਿਹੜਾ ਹੈ ਪੂਰਾ। ਸੋ ਉਹਦੇ 'ਚ ਜਿਹੜਾ ਹੈ ਜਿਵੇਂ ਸਤੀਸ਼ ਗੁਜਰਾਲ ਨੇ ਵੰਡ ਦੇ ਚਿੱਤਰ ਬਣਾਏ ਜਿਹੜਾ ਹੈ, ਪ੍ਰਾਨਨਾਥ ਬਾਗੋ ਨੇ ਵੰਡ ਦੇ ਚਿੱਤਰ ਬਣਾਏ ਜਿਹੜੇ ਹੈ, ਤੇ ਇਸ ਤਰ੍ਹਾਂ ਹੀ ਐਸਐਲ ਪ੍ਰਾਸ਼ਰ ਨੇ ਵੰਡ ਦੇ ਚਿੱਤਰ ਬਣਾਇਆ। ਐਸਐਲ ਪ੍ਰਾਸ਼ਰ ਦਾ ਤਾਂ ਤੁਹਾਨੂੰ ਸ਼ਾਇਦ ਪਤਾ ਹੀ ਹੋਏਗਾ, ਕਿਉਂਕਿ ਉਹ ਉਦੋਂ ਮੇਓ ਸਕੂਲ ਆਫ ਆਰਟ ਦੇ ਵਾਈਸ ਪ੍ਰਿੰਸੀਪਲ ਸੀਗੇ, ਤੇ ਉਦੋਂ ਜਦੋਂ ਮਤਲਬ ਵੰਡ ਤੋਂ ਬਾਅਦ ਇੱਧਰ ਆਏ ਤੇ ਅੰਬਾਲੇ ਕੈਂਪ ਲੱਗਿਆ ਸੀ ਬਲਦੇਵ ਨਗਰ 'ਚ ਜਿਹੜਾ ਹੈ, ਤੇ ਉਹ ਕੈਂਪ ਕਮਾਂਡੈਂਟ ਸੀਗੇ। ਉਹ ਕੈਂਪ ਕਮਾਂਡੈਂਟ ਹੁੰਦੇ ਹੋਏ ਜਿਹੜੇ ਉਹਨਾਂ ਨੇ ਉੱਥੇ ਪੇਂਟਿੰਗਸ ਬਣਾਈਆਂ ਜਿਹੜੀਆਂ ਹੈ ਔਰ ਸਕੈਚਿਸ ਬਣਾਏ ਹੈ, ਉਹ ਅੱਜ ਇੱਕ ਮਤਲਬ ਹਿਸਟੋਰੀਕਲ ਡਾਕੂਮੈਂਟ ਦੀ ਤਰ੍ਹਾਂ ਹੈਗੇ ਸਾਡੇ ਕੋਲ ਜਿਹੜਾ। ਤੇ ਉਹ ਮਤਲਬ ਇੱਕ ਤਰ੍ਹਾਂ ਦੀ ਮਤਲਬ ਉਸ ਵਕਤ ਦੇ ਲੋਕਾਂ ਦੀ ਜਿਹੜੀ ਹੈ ਚੀਖ ਨੂੰ ਜਿਹੜਾ ਹੈ ਨਾ ਔਰ ਪੀੜ ਨੂੰ ਜਿਹੜਾ ਹੈ ਉਹੀ ਪ੍ਰਗਟਾਉਂਦੇ ਹੈਗੇ। ਕਾਫੀ ਸਾਲ ਤੱਕ ਯਾਨੀ ਇਹ ਬਟਵਾਰਾ ਹੀ ਪੇਂਟ ਕਰਦੇ ਰਹੇ, ਕਿਉਂਕਿ ਇਹ ਸਾਈਕੋਲੋਜੀਕਲੀ ਇਤਨੇ ਇਮੋਸ਼ਨਲ ਹੋ ਚੁੱਕੇ ਸੀਗੇ, ਚਾਹੁੰਦੇ ਨਹੀਂ ਸੀਗੇ ਯਾਨੀ ਬਟਵਾਰਾ ਹੁੰਦਾ। ਤੇ ਉਹ ਆਪਣੇ ਐਕਸਪ੍ਰੈਸ਼ਨ ਆਰਟਿਸਟ ਕਿਵੇਂ ਕਰੇਗਾ, ਉਹ ਪੇਂਟਿੰਗ ਦੇ ਥਰੂ ਕਰੇਗਾ ਜਾਂ ਫਿਰ ਆਪਣੇ ਰਾਈਟਿੰਗ 'ਚ ਕਰੇਗਾ। ਜਿਵੇਂ ਅਮ੍ਰਿਤਾ ਪ੍ਰੀਤਮ ਨੇ ਵੀ ਕਾਫੀ ਲਿਖਿਆ, ਬਟਵਾਰੇ 'ਤੇ ਲਿਖਿਆ, ਉਸ ਤਰ੍ਹਾਂ ਹੀ ਇਹਨਾਂ ਨੇ ਵੀ ਆਪਣੀਆਂ ਪੇਂਟਿੰਗਾਂ ਜਿਹੜੀਆਂ ਕੀਤੀਆਂ ਜੋ ਬਟਵਾਰੇ ਨੂੰ ਇਹਨਾਂ ਨੇ ਐਕਸਪ੍ਰੈਸ ਕੀਤਾ। ਤੇ ਉਸ ਤੋਂ ਬਾਅਦ ਜਿਹੜੇ ਉੱਥੋਂ ਆਰਟਿਸਟ ਆਏ ਜਿਹੜੇ ਹੈਗਾ, ਕੋਈ ਇਹੋ ਜਿਹਾ ਤਾਂ ਫਿਕਸਡ ਪਲੇਸ ਤਾਂ ਸੀਗਾ ਨਹੀਂ, ਤੇ ਉਹਦੇ 'ਚੋਂ ਜਿਹੜਾ ਹੈ ਮੋਸਟਲੀ ਆ ਕੇ ਦਿੱਲੀ ਬਸੇ ਲੋਕੀ। ਤੇ ਦਿੱਲੀ ਜਿਹੜੇ ਬਸੇ ਉਹਨਾਂ ਚੋਂ BC ਸਾਨੇਵਾਲ ਸੀਗੇ, ਧਨਰਾਜ ਭਗਤ ਸੀਗੇ, ਪ੍ਰਾਨਨਾਥ ਬਾਗੋ ਸੀਗੇ, ਹੈ ਨਾ, ਅਮਰਨਾਥ ਸਹਿਗਲ ਸੀਗੇ, ਤੇ ਹਰਕ੍ਰਿਸ਼ਨ ਲਾਲ ਸੀਗੇ, ਹੈ ਨਾ, ਜਸਵੰਤ ਸਿੰਘ ਸੀਗੇ। ਇਹ ਸਾਰੇ ਆ ਕੇ ਲਾਹੌਰ ਤੋਂ ਦਿੱਲੀ ਬਸੇ। ਫਿਰ ਉਸ ਵਕਤ ਇਹ ਆਲਮ ਹੁੰਦਾ ਸੀ ਕਿ ਬਈ ਰੋਟੀ ਕਿੱਥੋਂ ਖਾਈਏ ਜੀ। ਫਿਰ ਤੁਹਾਨੂੰ ਇਹ ਯਕੀਨ ਨਹੀਂ ਆਏਗਾ ਕਿ ਇਹ ਜਿਹੜੇ ਸਾਨੇਵਾਲ ਸਾਹਿਬ ਦੇ ਇਹਨਾਂ ਦੇ ਨਾਲ ਜਿਹੜੇ ਹੋਰ ਜਿਹਨਾਂ ਦੇ ਮੈਂ ਹੁਣ ਨਾਂ ਲਿਆ ਆਰਟਿਸਟ, ਇਹ ਘਰੋਂ ਘਰੀ ਜਾਂਦੇ ਸੀ ਕਿ ਵੀ ਸਾਡੀ ਪੇਂਟਿੰਗ ਖਰੀਦ ਲਓ। ਉਹਦੇ 'ਤੇ ਸਰਵਾਈਵ ਕਰਦੇ ਸੀ। ਔਰ ਉਸ ਵਕਤ ਤੁਹਾਨੂੰ ਸ਼ਾਇਦ ਪਤਾ ਹੋਏਗਾ ਕਿ ਡਾਕਟਰ MS ਰੰਧਾਵਾ ਜਿਹੜਾ ਹੈ ਉਹ ਰੀਹੈਬਲੀਟੇਸ਼ਨ ਦੇ ਕਮਿਸ਼ਨਰ ਸੀਗੇ ਜਿਹੜਾ, ਤੇ ਜਿਹੜਾ ਵੀ ਉਹਨਾਂ ਕੋਲ ਆਰਟਿਸਟ ਗਿਆ ਤੇ ਉਹਨਾਂ ਨੇ ਉਹਦੀ ਮਦਦ ਕੀਤੀ। ਮੈਨੂੰ ਪਤਾ ਇੱਕ ਵਾਰੀ ਮੈਨੂੰ ਸਾਨੇਵਾਲ ਸਾਹਿਬ ਨੇ ਦੱਸਿਆ ਸੀਗਾ ਕਿ ਮੈਂ ਉਹਨਾਂ ਕੋਲ ਗਿਆ ਕਿ ਜੀ ਇਸ ਤਰ੍ਹਾਂ ਮੈਂ ਲਾਹੌਰ ਤੋਂ ਆਇਆ, ਮੇਰੇ ਕੋਲ ਕੁਝ ਵੀ ਨਹੀਂ ਹੈ। ਕਹਿੰਦਾ ਉਹਨਾਂ ਨੇ ਮੈਨੂੰ ਮਤਲਬ ਕੀ ਹੈ ਕਿ ਗੋਲ ਮਾਰਕੀਟ 'ਚ 26 ਨੰਬਰ ਦੁਕਾਨ ਸੀ ਉੱਪਰ, ਉਹਦੀ ਚਾਬੀ ਦੇਤੀ ਤੇ ਨਾਲ ਪੈਸੇ ਦੇਤੇ ਕਿ ਆਪਣਾ ਇਹ ਬਿਸਤਰਾ ਬੁਸਤਰਾ ਖਰੀਦ, ਤੇ ਨਾਲ ਥੋੜ੍ਹੇ ਜਿਹੇ ਹੋਰ ਪੈਸੇ ਦੇਤੇ, ਇਹ ਰੋਟੀ ਖਾ ਔਰ ਆਪਣਾ ਸਮਾਨ ਖਰੀਦ ਤੇ ਕੰਮ ਕਰ ਜਿਹੜਾ ਹੈ। ਸੋ ਇਸ ਤਰ੍ਹਾਂ ਦੇ ਹਾਲਾਤ ਸੀਗੇ ਉਸ ਵਕਤ ਜਿਹੜਾ। ਫਿਰ ਉੱਥੇ ਜਿਹੜਾ ਹੈ ਜਿਹੜੀਆਂ ਉਹਨਾਂ ਨੇ ਪੇਂਟਿੰਗਾਂ ਕੀਤੀਆਂ ਉਹੀ ਸੀਗੇ ਕਿ ਵੀ ਜਿਹੜੇ ਉੱਥੋਂ ਉੱਜੜ ਕੇ ਲੋਕ ਆਏ ਸੀਗੇ, ਜਿਹਨੂੰ ਕਹਿੰਦੇ ਅਸੀਂ ਜੜੋਂ ਉਖੜੇ ਲੋਕ ਆਏ ਸੀਗੇ ਦਿੱਲੀ 'ਚ। ਉਹ ਫਿਰ ਉਹਨਾਂ ਦਾ ਜਿਹੜਾ ਸਬਜੈਕਟ ਮੈਟਰ ਇਹੋ ਜਿਹਾ ਹੀ ਸੀਗਾ ਜਿਹੜਾ, ਕਿਤੇ ਮਤਲਬ ਸੁੰਨ ਔਰ ਗੁੰਮ ਹੋਈਆਂ ਔਰਤਾਂ ਬੈਠੀਆਂ, ਕਿਤੇ ਬੰਦਾ ਆਪਣੀ ਕਿਸਮਤ ਨੂੰ ਕੋਸ ਰਿਹਾ ਹੈ ਨਾ। ਸੋ ਇਸ ਤਰ੍ਹਾਂ ਦੇ ਮਤਲਬ ਸੀਗੇ ਉਹ। ਫਿਰ ਜਦੋਂ ਹੈ ਥੋੜ੍ਹਾ ਜਿਹਾ ਮਤਲਬ ਜਦੋਂ ਥੋੜ੍ਹਾ ਜਿਹਾ ਸਟੈਬਲਾਈਜ਼ ਹੋ ਗਏ, ਫਿਰ ਉਹਨਾਂ ਨੇ ਸਾਨੇਵਾਲ ਸਾਹਿਬ ਨੇ ਜਿਹੜਾ ਹੈਗਾ ਮਤਲਬ ਉਹਦੇ 'ਚ ਕੀ ਸੀਗੀ ਵੀ ਉਦੋਂ ਦਿੱਲੀ ਕਾਲਜ ਆਫ ਆਰਟ ਵੀ ਸੈਟਅਪ ਹੋ ਗਿਆ ਸੀਗਾ। ਇਹ ਕੋਈ 1955 ਦੇ ਜਾਂ 53-55 ਦੇ ਕਰੀਬ ਹੈ ਨਾ। ਤੇ ਇਹਨਾਂ ਨੇ ਫਿਰ ਉਦੋਂ ਉੱਥੋਂ ਆਰਟ ਕਾਲਜ ਤੇ ਉਹਦੇ ਨਾਲ ਜਿਹੜੇ ਉੱਧਰੋਂ ਲਾਹੌਰ 'ਚੋਂ ਆਏ ਸੀਗੇ ਆਰਟਿਸਟ, ਭਗਤ ਜੀ ਹੋ ਗਏ, ਹੋਰ ਹੋ ਗਏ, ਸਾਰਿਆਂ ਨੇ ਮਿਲ ਕੇ ਇੱਕ ਗਰੁੱਪ ਬਣਾਇਆ ਸੀ ਸ਼ਿਲਪੀ ਚੱਕਰਾ ਜਿਹੜਾ। ਦਿੱਲੀ ਗਵਰਨਮੈਂਟ ਨੇ ਇਹਨਾਂ ਨੂੰ ਜਗ੍ਹਾ ਵੀ ਦੇ ਦਿੱਤੀ ਸੀ ਉੱਥੇ, ਸ਼ੰਕਰ ਮਾਰਕੀਟ ਜਿਹੜਾ ਉਹ ਹਾਲੇ ਵੀ ਹੈਗੀ ਜਗ੍ਹਾ ਜਿਹੜੀ ਹੈ। ਤੇ ਉੱਥੇ ਬੈਠ ਕੇ ਇਹ ਕੰਮ ਕਰਦੇ ਸੀ, ਗੱਲਬਾਤ ਕਰਦੇ ਸੀ ਤੇ ਨਮਾਇਸ਼ਾਂ ਕਰਦੇ ਸੀ ਜਿਹੜਾ ਹੈ। ਤੇ ਜਿਹੜੀ ਆਪਣੇ ਨੈਸ਼ਨਲ ਲਲਿਤ ਕਲਾ ਅਕੈਡਮੀ ਹੈ ਇਹ ਵੀ ਉਸ ਵਕਤ 1953 ਸੈਟਅਪ ਹੋਈ ਸੀ ਜਿਹੜਾ।
ਤੇ ਦੂਸਰੀ ਜਿਹੜਾ ਹੈ ਉੱਥੇ ਜਿਸ ਤਰ੍ਹਾਂ ਅੰਮ੍ਰਿਤਸਰ 'ਚ ਇੰਡੀਅਨ ਅਕੈਡਮੀ ਆਫ ਫਾਈਨ ਆਰਟ ਸੀਗੀ, ਇਸ ਤਰ੍ਹਾਂ ਹੀ ਸੇਮ ਈਅਰ 'ਚ 1928 ਤੋਂ ਹੀ ਆਲ ਇੰਡੀਆ ਫਾਈਨ ਆਰਟਸ ਐਂਡ ਕਰਾਫਟ ਸੁਸਾਇਟੀ ਉੱਥੇ ਹੁੰਦੀ ਸੀ। ਤਾਂ ਕੁਛ ਆਰਟਿਸਟ ਜਿਹੜੇ ਆ ਉੱਧਰ ਜੁੜ ਗਏ, ਕੁਛ ਆਰਟਿਸਟ ਜਿਹੜੇ ਸ਼ਿਲਪੀ ਚੱਕਰਾਂ ਨਾਲ ਜੁੜ ਗਏ ਜਿਹੜਾ ਹੈ। ਤੇ ਲਲਿਤ ਕਲਾ ਅਕੈਡਮੀ ਨੇ ਵੀ ਫਿਰ ਮਤਲਬ ਜਿਹੜਾ ਹੈਗਾ ਮਤਲਬ ਆਫੀਸ਼ੀਅਲ ਰਿਕੋਗਨੀਸ਼ਨ ਜਿਹੜੀ ਹੈ ਆਰਟਿਸਟਾਂ ਨੂੰ ਦੇਣੀ ਕੀਤੀ, ਉਹਦੇ ਥਰੂ ਮਤਲਬ ਜਿਹੜਾ ਹੈ ਨੈਸ਼ਨਲ ਐਗਜ਼ੀਬਿਸ਼ਨ ਕਰਦੇ ਸੀ, ਨੈਸ਼ਨਲ ਅਵਾਰਡ ਦੇਣੇ ਸ਼ੁਰੂ ਕੀਤੇ, ਉਹਨੂੰ ਡਾਕੂਮੈਂਟ ਕਰਨਾ ਸ਼ੁਰੂ ਕੀਤਾ। ਜਿਹੜੇ ਆਰਟਿਸਟਾਂ ਨੇ ਆਲਰੇਡੀ ਕੰਮ ਕੀਤਾ ਸੀ ਉਹਨਾਂ ਬਾਰੇ ਕਿਤਾਬਾਂ ਛਾਪੀਆਂ ਜਿਹੜੀਆਂ। ਤੇ ਉਸ ਤੋਂ ਲੇਟਰ ਔਨ ਫਿਰ ਸਾਡੀ ਜਨਰੇਸ਼ਨ ਸ਼ੁਰੂ ਹੋ ਜਾਂਦੀ ਹੈ ਜਿਹੜਾ ਗੁਰਚਰਨ ਸਿੰਘ ਜਿਹੜਾ ਹੈ, ਰਣਬੀਰ ਸਿੰਘ ਕਾਲੇਕਾ ਹੈਗਾ, ਸਤਵੰਤ ਸਿੰਘ ਹੈਗਾ, ਵੀਰਨ ਤਨਵਰ ਹੈਗਾ ਜਿਹੜਾ ਹੈ। ਫਿਰ ਉਸ ਤੋਂ ਅੱਗੇ ਜਿਹੜੀ ਉਹਨਾਂ 'ਚ ਇੱਕ ਸਿਧਾਰਥ ਵੀ ਜੁੜਦਾ ਹੈਗਾ ਜਿਹੜਾ ਨਾਂ ਜਿਹੜਾ। ਸੋ ਇਹ ਨਾ ਮਤਲਬ ਜਿਹੜੇ ਨੌਜਵਾਨ ਕਲਾਕਾਰ ਸੀ ਉਸ ਵਕਤ ਜਿਹੜਾ ਹੈ ਇਹਨਾਂ ਨੇ ਨੈਸ਼ਨਲ ਬਾਉਂਡਰੀਜ਼ ਤੋਂ ਬਿਯੋਂਡ ਜਾ ਕੇ ਵੀ ਆਪਣੀ ਪਹਿਚਾਣ ਬਣਾਈ ਜਿਹੜੀ ਹੈ। ਜਿਹੜਾ ਪਹਿਲਾ ਦਿੱਲੀ ਕਾਲਜ ਆਫ ਆਰਟ ਤੋਂ ਗਰੁੱਪ ਨਿਕਲਿਆ ਜਿਹੜਾ ਹੈ ਉਹਦੇ 'ਚ ਮੈਂ ਕੁਛ ਨਾਂ ਤੁਹਾਨੂੰ ਦੱਸਦਾ, ਜਿਵੇਂ ਸੂਰਜ ਘਈ ਸੀਗਾ ਤੇ ਰਜੇਸ਼ ਮਹਿਰਾ ਸੀਗਾ, ਤੇ ਉਸ ਤੋਂ ਬਾਅਦ ਆਪਣੇ ਨੰਦ ਕਟਿਆਲ ਸੀ, ਮਹਿੰਦਰ ਸਿੰਘ ਸੀਗਾ। ਸੋ ਇਸ ਤਰ੍ਹਾਂ ਦੇ ਕੁਛ ਨਾਂ ਸੀ। ਜਿਹੜੇ ਪਰਮਜੀਤ ਸਿੰਘ ਸੀਗਾ ਜਿਹੜਾ ਹੈ, ਜਿਹੜਾ ਸਾਡੇ ਬੈਚ ਨਿਕਲਿਆ 53 ਤੋਂ ਬਾਅਦ, ਉਹਦੇ 'ਚ ਜਿਹੜੇ ਕੁਛ ਸਟੂਡੈਂਟ ਸੀਗੇ ਦੇ ਸੋਹਨ ਕਾਦਰੀ ਸੀਗਾ, ਜਦੋਂ ਸ਼ਿਮਲੇ ਹੁੰਦਾ ਸੀ ਕਾਲਜ 1953 'ਚ ਸ਼ਿਮਲੇ ਜਿਹੜਾ ਅੰਗਰੇਜ਼ਾਂ ਨੇ 1875 'ਚ ਲਾਹੌਰ 'ਚ ਬਣਾਇਆ ਸੀ ਸਕੂਲ ਆਫ ਆਰਟ ਜਿਹੜਾ ਹੈਗਾ, ਉਸ ਦੀ ਦੁਬਾਰਾ ਮਤਲਬ ਉਹਨੂੰ ਰੀਐਸਟੈਬਲਿਸ਼ ਕੀਤਾ ਗਿਆ ਸ਼ਿਮਲਾ ਦੇ ਵਿੱਚ ਜਿਹੜਾ 1953 'ਚ ਜਿਹੜਾ। ਸੋ 1953 ਤੋਂ ਲਾ ਲਓ 5 ਸਾਲ, 58 'ਚ ਪਹਿਲਾ ਬੈਚ ਨਿਕਲਿਆ ਉੱਥੋਂ ਜਿਹੜਾ। ਉਸ ਬੈਚ 'ਚੋਂ ਜਿਹੜੇ ਨਿਕਲੇ ਉਹਦੇ 'ਚ ਇੱਕ ਸੋਹਨ ਕਾਦਰੀ ਸੀਗਾ, RS ਰਣੀਆ ਸੀਗਾ ਜਿਹੜਾ ਹੈ ਨਾ। ਤੇ ਇਹ ਮਤਲਬ ਕੁਛ ਜਿਹੜੇ ਨਾਂ ਸੀ ਜਿਹੜੇ ਮਤਲਬ ਕਲਾ ਨਾਲ ਹਮੇਸ਼ਾ ਜੁੜੇ ਰਹੇ ਔਰ ਆਪਣਾ ਯੋਗਦਾਨ ਪਾਉਂਦੇ ਰਹੇ ਜਿਹੜਾ। ਤੇ ਸੋਹਨ ਕਾਦਰੀ ਜਿਹੜਾ ਹੈ ਅੱਜ ਮਤਲਬ ਹਿੰਦੁਸਤਾਨ ਦੇ ਮਤਲਬ ਕਲਾ ਦੇ ਇਤਿਹਾਸ ਦਾ ਹਿੱਸਾ ਹੈਗਾ ਜਿਹੜਾ। ਇਹ ਵੀ ਇੱਕ ਬੜੇ ਮਾਣ ਦੀ ਗੱਲ ਹੈ ਜਿਹੜਾ ਹੈ। ਇੱਕ ਪਾਸੇ ਆਰਟ ਕਾਲਜਾਂ ਵਿੱਚ ਪੜ੍ਹੇ ਹੋਏ ਵਿਦਿਆਰਥੀ ਅਕੈਡਮਿਕ ਆਰਟ ਅਤੇ ਪੱਛਮੀ ਤਰਜ਼ਾਂ ਦੀ ਕਲਾਕਾਰੀ ਕਰ ਰਹੇ ਸਨ, ਉੱਥੇ ਹੀ ਪੰਜਾਬ ਵਿੱਚ ਕੁਝ ਕਲਾਕਾਰ ਰੀਅਲਿਸਟਿਕ ਸ਼ੈਲੀ ਨੂੰ ਅਪਣਾ ਕੇ ਪੰਜਾਬ ਦੇ ਸਿੱਖ ਇਤਿਹਾਸ ਨੂੰ ਚਿਤਰਨ ਦਾ ਕੰਮ ਕਰ ਰਹੇ ਸਨ, ਜਿਸ ਵਿੱਚ ਅਸੀਂ ਸੋਭਾ ਸਿੰਘ, ਕਿਰਪਾਲ ਸਿੰਘ, ਜਰਨੈਲ ਸਿੰਘ, ਦਵਿੰਦਰ ਸਿੰਘ, ਮੇਹਰ ਸਿੰਘ, ਇੰਦਰਜੀਤ ਸਿੰਘ, ਦੇਵ, ਫੂਲਾ ਰਾਣੀ ਅਤੇ ਅਜਿਹੇ ਹੋਰ ਕਲਾਕਾਰਾਂ ਦੇ ਨਾਮ ਦੇਖਦੇ ਹਾਂ। ਸੋਭਾ ਸਿੰਘ ਜਿਹੜੇ ਹੈਗੇ ਆ ਉਹ ਮਤਲਬ ਇੱਕ ਮਤਲਬ ਪਰਟੀਕੂਲਰ ਕਮਿਊਨਿਟੀ ਨੂੰ ਫੋਕਸ 'ਚ ਰੱਖ ਕੇ ਕੰਮ ਕਰਦੇ ਸੀ ਜਿਹੜੇ। ਫੂਲਾ ਰਾਣੀ ਦਾ ਇਹ ਸੀਗਾ ਕਿ ਇੱਕ ਤਰ੍ਹਾਂ ਦਾ ਇਹ ਠਾਕਰ ਸਿੰਘ ਸਕੂਲ ਆਫ ਆਰਟ ਜਾਂ ਮਤਲਬ ਸੋਭਾ ਸਿੰਘ ਸਕੂਲ ਆਫ ਆਰਟ ਦੀ ਹੋਈ ਫਾਲੋਅਰ ਸੀਗੀ ਇਹ। ਇਹਨੇ ਉਸੀ ਡਾਇਰੈਕਸ਼ਨ 'ਚ ਕੰਮ ਕੀਤਾ। ਜਿੱਥੇ ਤੱਕ ਆਧੁਨਿਕ ਸੰਵੇਦਨਸ਼ੀਲਤਾ ਹੈਗੀ ਹੈ ਉਹਨੇ ਇਹਨਾਂ ਨੂੰ ਟੱਚ ਨਹੀਂ ਕੀਤਾ ਜਿਹੜਾ। ਨਾ ਸੋਭਾ ਸਿੰਘ ਨੂੰ ਕੀਤਾ, ਨਾ ਠਾਕਰ ਸਿੰਘ ਨੂੰ ਕੀਤਾ, ਨਾ ਕਿਰਪਾਲ ਸਿੰਘ ਨੂੰ ਕੀਤਾ ਜਿਹੜਾ ਹੈ, ਤੇ ਨਾ ਹੀ ਜਿਹੜਾ ਹੈ ਫੂਲਾ ਰਾਣੀ ਨੂੰ ਕੀਤਾ। ਤੇ ਉਹਨਾਂ ਨੇ ਫਿਰ ਜ਼ਿਆਦਾ ਇਹ ਗੁਰੂਆਂ ਦੇ ਚਿੱਤਰ ਬਣਾ ਕੇ ਉਹ ਲੋਕਾਂ ਦੇ ਘਰੇ ਪਹੁੰਚੇ ਜਿਹੜੇ ਹੈ। ਸੋ ਇਹ ਜਿਹੜੇ ਆਰਟਿਸਟ ਸੀਗੇ ਇਹ ਕਮਿਊਨਿਟੀ ਬੇਸਡ ਆਰਟਿਸਟ ਸੀਗੇ ਜਿਹੜੇ। ਅਨੁਪਮ ਸੂਦ ਹੈ ਉਹ ਆਪਣੇ ਆਪ 'ਚ ਇੱਕ ਲੀਜੈਂਡ ਹੈ ਜੋ ਪ੍ਰਿੰਟ ਮੇਕਿੰਗ 'ਚ ਕੰਮ ਉਹਨੇ ਕੀਤਾ ਹੈਗਾ ਹੈ ਨਾ। ਉਹ ਹਿੰਦੁਸਤਾਨ 'ਚ ਨਹੀਂ ਹੋਇਆ ਅੱਜ ਤੱਕ ਜਿਹੜਾ। ਗੁਰਚਰਨ ਸਿੰਘ ਹੈ, ਇਜ਼ ਵਨ ਆਫ ਦੀ ਫਾਈਨੈਸਟ ਫਿਗਰੇਟਿਵ ਪੇਂਟਰ ਜਿਹੜਾ। ਰਣਬੀਰ ਕਾਲੇਕਾ ਜਿਹੜਾ ਹੈਗਾ ਉਹਨੇ ਜਿਹੜਾ ਹੈ ਟੈਕਨੋਲੋਜੀ ਬੇ ਜਿਹੜਾ ਨਿਊ ਮੀਡੀਆ ਆਰਟ ਜਿਹੜਾ ਉਹਨੇ ਕੰਮ ਕੀਤਾ ਉਹ ਬੜਾ ਪਾਥ ਬ੍ਰੇਕਿੰਗ ਹੈ। ਰਘੂ ਰਾਏ ਦੇਖੋ ਮੋਗੇ ਦਾ ਹੈਗਾ, ਐਸਪਾਲ ਮੋਗੇ ਦਾ ਹੈਗਾ ਜਿਹੜਾ ਸੀ ਹੈ ਨਾ। ਮੋਗੇ ਦੀ ਫੈਮਿਲੀ ਸੀਗੀ, ਪੰਜਾਬੀ ਹੈ, ਥਰੂ ਐਂਡ ਥਰੂ ਪੰਜਾਬੀ ਹੈ। ਉਹਨਾਂ ਨੇ ਆਪਣਾ ਨਾਮ ਕਮਾਇਆ। ਉਸ ਤੋਂ ਇਲਾਵਾ ਜਿਹੜਾ ਪੰਜਾਬ 'ਚ ਜਿਹਨਾਂ ਨੇ ਫੋਟੋਗ੍ਰਾਫੀ 'ਚ ਨਾਂ ਕਮਾਇਆ, ਜਿਹਦੇ 'ਚ ਵਿਜੇ ਓਜ਼ੋ ਦਾ ਨਾਂ ਹੈਗਾ ਹੈ ਨਾ, ਦਵਿੰਦਰ ਸਿੰਘ ਦਾ ਹੈਗਾ, ਦੀਵਾਨ ਮੰਨਾ ਨੇ ਵੀ ਫੋਟੋਗ੍ਰਾਫੀ ਦਾ। ਉਸ ਤੋਂ ਬਾਅਦ ਹੋਰ ਬਹੁਤ ਲੜਕੇ ਆ ਜਿਹੜੇ ਮਤਲਬ ਹੁਣ ਜਿਹੜਾ ਇਹ ਹੈਗਾ ਕਿ ਜਦੋਂ ਉਹ ਟੇਕ ਅਪ ਕਰਦੇ ਆ ਹੈ ਨਾ, ਤੇ ਸਾਡੇ ਵੇਲੇ ਜੋ ਮਤਲਬ ਅਨਿਸ਼ਚਿਤਤਾ ਸੀਗੀ ਅਸਮਾਨ 'ਚ ਜਿਹੜੇ ਹੈ ਉਹ ਸਾਫ਼ ਹੋ ਗਈ ਹੈ ਨਾ। ਹੁਣ ਜਿਹੜਾ ਹੈਗਾ ਡਿਪੈਂਡ ਕਰਦਾ ਇੰਡੀਵਿਜੂਅਲ ਦੇ ਉੱਤੇ, ਤੁਸੀਂ ਆਪਣੇ ਆਪ ਨੂੰ ਕਿੰਨਾ ਕੁ ਐਕਸਪਲੋਰ ਕਰਕੇ ਹੈ ਨਾ ਐਕਸਪ੍ਰੈਸ ਕਰ ਸਕਦੇ ਹੋ ਜਿਹੜਾ ਹੈ। ਹੁਣ ਸਮਾਂ ਉਹਦਾ ਹੈਗਾ। ਪੰਜਾਬੀ ਕਲਾ ਕਈ ਸਦੀਆਂ ਦਾ ਸਫ਼ਰ ਤੈਅ ਕਰਕੇ ਕਈ ਉਤਰਾਅ ਚੜ੍ਹਾਅ ਦੇਖਦੇ ਹੋਏ ਆਧੁਨਿਕ ਦੌਰ ਵਿੱਚ ਪਹੁੰਚੀ ਹੈ, ਜਿੱਥੇ ਅਸੀਂ ਦੇਖਦੇ ਹਾਂ ਕਿ ਕੈਮਰੇ ਦੀ ਆਮਦ ਨਾਲ ਪੰਜਾਬੀ ਕਲਾਕਾਰਾਂ ਨੂੰ ਆਪਣੀਆਂ ਭਾਵਨਾਵਾਂ ਪ੍ਰਗਟਾਉਣ ਦਾ
ਨਵਾਂ ਸਾਧਨ ਮਿਲਿਆ ਹੈ, ਉੱਥੇ ਹੀ ਕੰਪਿਊਟਰ ਅਤੇ ਇੰਟਰਨੈਟ ਨੇ ਪੰਜਾਬੀ ਕਲਾਕਾਰਾਂ ਦੇ ਲਈ ਐਕਸਪ੍ਰੈਸ਼ਨ ਦੇ ਨਵੇਂ ਰਸਤੇ ਵੀ ਖੋਲ੍ਹੇ ਹਨ। ਕੰਟੈਂਪਰੇਰੀ ਆਰਟ ਪ੍ਰੈਜ਼ੈਂਟ ਦਾ ਆਰਟ ਹੁੰਦਾ ਹੈ ਜਿਹੜਾ ਹੁਣ ਅਜੇ ਕਰ ਰਹੇ ਆ, ਤੇ ਜਿਹੜਾ ਪ੍ਰੈਜ਼ੈਂਟ ਆਰਟ ਚੱਲ ਰਿਹਾ ਹੈ ਆਲ ਓਵਰ ਦ ਵਰਲਡ, ਨਾਟ ਓਨਲੀ ਇਨ ਪੰਜਾਬ ਬਟ ਆਲ ਓਵਰ ਦ ਵਰਲਡ, ਇਹਦੇ ਵਿੱਚ ਜਿਹੜੀਆਂ ਵੀ ਡਿਫਰੈਂਟ ਮੀਡੀਅਮ ਸੀਗੇ, ਜੌਨਰਾ ਸੀਗੇ, ਇਹ ਸਾਰੇ ਮਿਕਸ ਹੋ ਗਏ। ਜਿਹੜੀ ਬਾਉਂਡਰੀਜ਼ ਆ ਆਰਟ ਦੀ ਉਹ ਬਲਰ ਹੋ ਚੁੱਕੀਆਂ ਨੇ, ਇੱਕ ਦੂਜੇ ਵਿੱਚ ਸਮਾ ਗਈਆਂ ਨੇ। ਤੇ ਹੁਣ ਜਿਹੜਾ ਆਰਟਿਸਟ ਕਦੀ ਪੇਂਟਿੰਗ ਕਰਦਾ ਸੀਗਾ ਉਹ ਪਰਫਾਰਮੈਂਸ ਦੇ ਰਿਹਾ ਹੈ, ਜਿਹੜੇ ਆਰਟਿਸਟ ਸਕਲਪਚਰ ਬਣਾਉਂਦੇ ਸੀਗੇ ਉਹ ਵੀਡੀਓਗ੍ਰਾਫੀ ਕਰ ਰਹੇ ਹੈ, ਸੋ ਔਨ ਐਂਡ ਸੋ ਫੋਰਥ। ਸੋ ਇਹ ਆਰਟ ਜਿਹੜਾ ਹੈ ਇਹ ਨਿਊ ਮੀਡੀਆ ਆਰਟ ਦਾ ਬੇਸ ਬਣਿਆ। ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਜੌਨਰਾਸ ਆਉਂਦੇ ਨੇ, ਜਿੱਦਾਂ ਲੈਂਡ ਆਰਟ ਔਰ ਅਰਥ ਆਰਟ, then new media art definitely, then minimalism, then hyper realism, installation, performance and conceptual art, ਤੇ ਹੋਰ ਵੀ ਬਹੁਤ ਸਾਰੇ ਆਰਟ ਜਿਹੜੇ ਅੱਜ ਦਾ ਪੰਜਾਬੀ ਆਰਟਿਸਟ ਹੈ ਉਹ ਇੰਟਰਨੈਸ਼ਨਲ ਟ੍ਰੈਂਡਸ ਨੂੰ ਫੋਲੋ ਕਰ ਰਿਹਾ, ਉਹ ਨਵੀਆਂ ਟੈਕਨੀਕਸ, ਟੈਕਨੋਲੋਜੀ ਆਪਣੇ ਆਰਟ ਵਿੱਚ ਇਨਕਲੂਡ ਕਰ ਰਿਹਾ। ਉਹਦੇ ਜਿਹੜੇ ਸਬਜੈਕਟ ਮੈਟਰ ਹੈ ਉਹ ਸਿਰਫ ਇੱਕ ਲਿਮਿਟ 'ਚ ਨਹੀਂ ਰਹਿ ਰਹੇ, ਉਹ ਯੂਨੀਵਰਸਲ ਨੇ। ਧਿਆਨ ਇਹਨਾਂ ਦਾ ਇਸ ਚੀਜ਼ 'ਚ ਨਹੀਂ ਹੁੰਦਾ ਕਿ ਆਰਟ ਜਿਹੜਾ ਹੈ ਦੇਖਣ ਨੂੰ ਸੋਹਣਾ ਲੱਗਣਾ ਚਾਹੀਦਾ। ਅੱਜ ਕੱਲ੍ਹ ਦੇ ਆਰਟਿਸਟ ਇਹ ਨਹੀਂ ਸੋਚਦੇ, ਆਰਟ ਦਾ ਕੋਈ ਕਨਸੈਪਟ ਹੋਣਾ ਚਾਹੀਦਾ, ਕੋਈ ਮੀਨਿੰਗ ਹੋਣਾ ਚਾਹੀਦਾ, ਐਂਡ ਮੋਸਟ ਆਫ ਆਲ ਤੁਹਾਨੂੰ ਟੱਚ ਕਰਨਾ ਚਾਹੀਦਾ ਆਰਟ ਨੂੰ। ਪੰਜਾਬ ਨੇ ਓਵਰ ਦਾ ਟਾਈਮ ਬਹੁਤ ਚੰਗੇ ਆਰਟਿਸਟ ਦਿੱਤੇ ਨੇ ਜਿਨ੍ਹਾਂ ਨੇ ਆਪਣਾ ਪੰਜਾਬ ਦਾ ਨਾਂ, ਦੇਸ਼ ਦਾ ਨਾਂ ਇੰਟਰਨੈਸ਼ਨਲੀ ਰੋਸ਼ਨ ਕੀਤਾ ਹੈ। ਤੇ ਨਵੀਂ ਸਦੀ ਦੇ ਨਾਲ ਜੇ ਆਪਾਂ ਵੇਖੀਏ ਤੇ ਨਵੇਂ ਮੀਡੀਅਮਸ ਜਿਹੜੇ ਹੈ ਆਰਟ ਦੇ, ਜਿਹਦੇ ਵਿੱਚ ਆਰਟਿਸਟ ਹੁਣ ਕੰਮ ਕਰਨ ਲੱਗੇ ਹੈ, ਉਹ ਬਹੁਤ ਸਾਰੇ mediums are coming up and already some artists are working on it, जैसे NFT, CGI, augmented reality, and ਹੁਣ latest ਜਿਹੜਾ ਹੈ ਉਹ AI ਹੈ, artificial intelligence। ਇਹ ਮੀਡੀਅਮਸ ਵਿੱਚ ਆਲਰੇਡੀ ਪੰਜਾਬੀ ਆਰਟਿਸਟ ਜਿਹੜੇ ਨੇ ਉਹ ਸ਼ੁਰੂ ਕਰਤਾ ਉਹਨਾਂ ਨੇ ਕੰਮ ਕਰਨਾ, ਤੇ ਆਪਾਂ ਹੁਣ ਇਹ ਵੇਖਣਾ ਹੈ ਕਿ ਕਿਹੋ ਜਿਹਾ ਕੰਮ ਇਹਦੇ ਵਿੱਚੋਂ ਆਪਣੇ ਪੰਜਾਬੀ ਆਰਟਿਸਟ ਦਾ ਉੱਭਰ ਕੇ ਨਿਕਲਦਾ ਹੈ। ਸਾਰੇ ਪੰਜਾਬੀ ਡਾਇਸਪੋਰਾ ਵਿੱਚ, ਬੇਸ਼ੱਕ ਕੈਨੇਡਾ ਹੋਵੇ, ਇੰਡੀਆ ਹੋਵੇ ਜਾਂ UK ਹੋਵੇ ਜਾਂ US ਹੋਵੇ, ਤੁਸੀਂ ਵੇਖਦੇ ਹੋ ਕਿ ਆਪਣੇ ਪੰਜਾਬੀ ਆਰਟਿਸਟ ਨੇ ਉਹ ਐਟ ਪਾਰ ਵਿਦ ਇੰਟਰਨੈਸ਼ਨਲ ਟ੍ਰੈਂਡਸ ਐਂਡ ਸਟੈਂਡਰਡਸ ਕੰਮ ਕਰ ਰਹੇ ਨੇ। ਤੇ ਇਹ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਹੁਣ ਪੰਜਾਬੀ ਆਰਟਿਸਟ ਦੀ, ਜਿਹੜੇ ਫਿਊਚਰ ਆਰਟਿਸਟ ਆਉਣਗੇ, ਕਿ ਜੀ ਪੰਜਾਬ ਦਾ ਹੋਰ ਨਾਂ ਰੋਸ਼ਨ ਕਰੇ ਤੇ ਵਧੀਆ ਤੋਂ ਵਧੀਆ ਕੰਮ ਸਾਨੂੰ ਵਿਖਾਉਣ। ਸਾਡੀ ਜਿਹੜੀ ਤਰਾਸਦੀ ਰਹੀ ਹੈ ਉਹ ਇਹ ਰਹੀ ਹੈ ਕਿ ਅਸੀਂ ਜਿਹੜਾ ਹੈ ਡਿਫੈਂਸ 'ਚ ਤੇ ਐਗਰੀਕਲਚਰ 'ਚ ਜਿਹੜੀ ਕੰਟਰੀਬਿਊਸ਼ਨ ਹੈਗੀ ਆ ਪੰਜਾਬੀਆਂ ਦੀ, ਉਹਨੂੰ ਤਾਂ ਰਿਕੋਗਨਾਈਜ਼ ਕਰ ਲਿਆ, ਲੇਕਿਨ ਜਿਹੜੇ ਪੰਜਾਬੀਆਂ ਨੇ ਕਲਾ ਦੇ ਖੇਤਰ ਵਿੱਚ ਯੋਗਦਾਨ ਆਪਣਾ ਪਾਇਆ ਉਸ ਨੂੰ ਅਸੀਂ ਹਾਲੇ ਵੀ ਨਹੀਂ ਮਤਲਬ ਜਿਹੜਾ ਹੈ ਉਹ ਸਥਾਨ ਦੇ ਸਕੇ ਜਿਹੜਾ ਉਹਨਾਂ ਦਾ ਬਣਦਾ ਸੀਗਾ ਜਿਹੜਾ। ਤੇ ਇਹ ਸਾਡੀ ਇੱਕ ਬਹੁਤ ਵੱਡੀ ਭੁੱਲ ਹੈ, ਇਸ ਭੁੱਲ ਨੂੰ ਸੁਧਾਰਨ ਦੀ ਲੋੜ ਹੈ।